सत श्री अकाल जी सारिआं नूं। नॉर्थ ईस्ट का दूजा ब्लॉग अज का जिहड़ा इह ब्लॉग हैगा इह थोड़ा जिहा घेंट होने लगा। पहली बार जिहड़ा जिंदगी दे विच आपां इक नवां एक्सपीरियंस कर लगेंगे। इस वक्त आपां खड़ेंगे धोबड़ी दे विच, धोबड़ी साहब गुरद्वारा साहब दे विच आपां रात रुके सीगे ते हुण जिहड़ा इत्थों जाणा आपां अगे शिलोंग वाली साइड नूं अगे नूं जाणांगा जिथे चिरापूंजी पैंदा हैना। नॉर्थ ईस्ट जिहड़ा सारा काम मेघालिया दे विच अज आपां दाखिल हो जाएंगे। इस वक्त आप आसाम के खड़े हाँ। इतों अगे जाने ना जी जगह है क्योंकि यह ब्रह्मपुत्र एक इतने दरिया वगदा, वो दरिया पार करने लिए सुनू जिमें अपने मिनी बसा चल दिया होंगे ना, भी इतने उमें किश्तियां चल दिया ने क्योंकि जो पुला है सब तो लंबा पुल बन रहा है इंडिया का हजे तक का। वो पुल हजे अंडर कंसट्रक्शन आ, 2026 तक बन के तैयार हो, पर इतों जो हूँ जाने का एक एक साधन हैगा वह है किश्तियां ने। लोग जिमें अपने मिनी बसा सफर करते, बसा सफर करते, इतों के लोग इस दरिया पार करने किश्तियां ने, एक बड़िया बड़िया देसी जी किश्तियां ने है तो उन्होंने कर दिया। किश्तियों के सफर तो आप पहला भी किया पर उत्थे अपनी जैकेट वगैरह पाई होंगी थी ना, माहौल टूरिस्ट वाला हों पर लोगों के आम आवाजाई लिए साधन आ गए। वो सारा कुछ सुनो इस वीडियो के दिखावे। बंगलादेश के बार्डर के बीच की होकर जाती है जिते कहते मिलटरी भी राह के जो सा मोटरसाइकिल भी है ना, सुनया से इन्हों तो भी वह भी चैक हो गए उत्थे सारा कुछ किमें का माहौल बनता है ना। जिहड़ा यह दरिया गा जे तुम ये देखेंगे एक किनारे तो खड़ के तो दूजा किनारा नहीं दिता भी 14 किलोमीटर लंबा कि थोड़ा होंगे गा यार, बेचाले टापू बने हुए आ, फिर दरिया आता बेचाले टापू आ, फिर दरिया बड़ा घेंट माहौल है। वो इस वीडियो के आप सारा माहौल दिखावे। जुड़े रहो सफर के नाल। नॉर्थ ईस्ट के जोड़े ये सफर आप चल रहे हैं, धोबड़ी साहब के कल दर्शन करवाते हैं। हूँ आप इस किश्ती के बहने चल के वो तो वह शेयर कर दो, चैनल सबसक्राइब कर लो, आने वाली वीडियो जरूर देखा करो। इसी रात सरावान जिन्हों के आप रुके से इधर अपना कमरा समान हूँ एक बार चक लिया चल के मोटरसाइकिल से बनीए। फिर अज जो जी फैरी जाती है इतों ब्रह्मपुत्रा दरिया जरा किश्ती दे विच मोटरसाइकिल चढ़ा के पार कर लग्या। हाँ ये दर्शन कर रहे तुसी गुरद्वारा साहब के गुरद्वारा गुरु तेग बहादुर जी धोबड़ी साहब दर्शन। आप इतिहास आप कल की वीडियो के दसता सीगा जी, जाके कल की वीडियो देख लियो इतिहास लिए ना, इतिहास आप संपूर्ण इतिहास इस स्थान का दर्शन मेला करवाया गया। हुण असीं इत्थों चलेंगे चल के इन्हां मोटरसाइकलों नूं किश्तियां चढ़ीए। लो जी वो चलिया मोटरसाइकिल अपना एक, दोनों मोटरसाइकिल ऐ रख के लैके जाते बंदे जिहड़े इत्थों ट्रैवल भी करते हैं सारे, वो किश्तियां दी मैं अपने बसा टिकटा लग दिया ना उमें इतों बस 50 रुपये टिकट लग जी। दो मोटरसाइकिल हो खड़े है, एक बाई अर्गे लै गए ये तो हूँ मेरे वाले तो समान ला के ये भी भेज देना। आप देखो यार भी ए लैके जाना पैदा जी, असं आप लैके आते मैं लगता असी तो नदी नदी जी डिग लेंगे। गेयर तो लैके गया बई ए इतों तक देखो रुड़ता ही गया ब्रेक मारता, दो फटे लगे हुए उन्होंने लिया के बस उत्थे ला दें। हूँ ये टप्पू उधर तरबूजे तरबूजे जो ए पाया सारा माहौल उत्ते बह के जानू भी डबल डैकर उपर बह के जानू बिच बह के जानू पर आप उपर बह के चला गए आ माहौल आने का एक लाइन से आ गए तुम ए पिछे वजन आता छेती आ जा क्यों कम हिलदा है ना ए जंपू मारता फटा जा आ माहौल आ बई आ बई अर्गे होर समान हजे लिया जाए 8 बजे तुर पैना इन्हें 8:30 बजे तुरद है ना 8 बजे कहने एंट्री बंदा इतनी रख दे फिर को इस दरिया के कंढे का सवेर का माहौल इधर हजे समान आई जाता जरा दरिया तो पार जाना गए किश्ती रख के फल फ्रूट वाली मंडियां लग गई तो आ तरबूजे मुकन का ना नहीं ला रहे बहुत आए है कि साढ़े मेला ताली छत सारी भर जूगी इन्होंने नाल ही। वो देखो फुल हो गया कम तह तो वो मोटरसाइकिल खड़े गए अपने जे तह थामली तह बैठेंगे जे हूँ थले थामली तो थले जिम्मे समान है यार लगता तह तो औखा ही है पर भाई अर्गे बैठे है फिर भी अपनी थामली ए बई जो सिर ते रख रख के देख लो दो फटे उतों की मोटरसाइकिल लंघ गया तो आए ये मच्छा होंगे जो डब्बे ज पैक हुए ना ये मच्छखाना गा तो ए इत सारा जोड़ा ये तरबूज वगैरह वो देख लो लदता पूरा छत तह भर दो हजे इधर ढेर लग्या पा जो आई जाता गा 8:30 बजे तुरनी भरन पहली लग गई ये तो भी मोटरसाइकिल पंज खड़े है गए पहला तो एक होर हथ देख लो ए ब्रेक ला ला के ढाल इन्नी ज्यादा सीधी खड़ी की हुई है इन्होंने जिहड़े ने परले पासे भी जाना मोटरसाइकिल इधर चाढ़ के लैंदा फिर आपका परा लंघ जाता तो सोच मैं भी ये रहा सी भी इतों माड़ा तिरछा कर लेंदे ना एडा जोर लाने की लोड़ भी की है लद्दी जाते लद्दी जाते हजे तक समान आई जाता गा जिन्ना इन्होंने मैं लगता समान थला सीट लिया तो तुर भी पू पता नहीं ना ही नहीं पता है तेनों की लगता धक्का लाना बूत सारी सवारी कहते कहते भाई उतर के धक्का लाया समान हजे आई जाता जिन्ना इतने लद्या पाया उन्ना बारे खड़ा पता नहीं हम परली तो लदन गए इतने मोटरसाइकिल एक होर आ गया एक होर भाई आओ जाकर जे दो कहे ही ने जेड़ा पहला पा गया पा गया वो देख लिया एक टंगी होर तो किसी दे ही नहीं चल हम देख दिया कदों तोरता भाई वह तुरन वाले दो मिनट रह गए
ਬਾਕੀ ਹੁਣ ਮੈਂ ਸਮਾਨ ਨਹੀਂ ਭਰ ਲਈ ਵੀ ਲਾ ਭਰ ਲਈ ਤੇ ਲੱਦਣਗੇ ਉਧਰ ਲੱਖਣ ਲੱਗ ਗਏ ਇਹ ਲਓ ਜੀ ਸਾਡੇ ਜੈਕ ਸਪੈਰੋ ਸਾਹਿਬ ਚੀਕ ਸਪੈਰੋ ਸਾਹਿਬ ਨੇ ਉਹ ਦਰਸਾਰਨ ਵਜਾਤਾ ਵੀ ਜਿਹੜੇ ਤੋਂ ਆਇਆ ਜਾਂਦਾ ਆ ਜਾਓ ਸਮਾਨ ਜਿੰਨਾ ਕੁ ਲੱਦਿਆ ਜਾਂਦਾ ਲੱਦ ਲਓ ਮੈਂ ਲੱਗ ਗਿਆ ਕਿਸ਼ਤੀ ਤੋਰਨ ਮੁੜ ਕੇ ਨਾ ਕਿਹੋ ਵੀ ਕਿਸ਼ਤੀ ਤੁਰ ਗਈ ਹੁਣ ਤੁਰ ਪਿਆ ਹਾਰਨ ਵੱਜ ਗਿਆ ਕਿਸ਼ਤੀ ਚ ਲੱਗ ਗਏ ਸਾਰੇ ਜਾਣੇ ਬੈਠਣ ਟਾਈਮ ਹੋ ਗਿਆ ਕਿਸ਼ਤੀ ਚ ਬੈਠਣ ਦਾ ਐ ਮਾਹੌਲ ਆ ਆਹੀ ਰਾਹ ਗਾ ਜਾਣ ਨੂੰ ਐ ਵਿਚਾਲੇ ਹੁਣ ਇਹ ਨਦੀ ਆ ਗਈ ਉਧਰ ਬਾਈ ਹਾਰਨ ਮਾਰੀ ਜਾਂਦਾ ਆ ਗਏ ਬਾਈ ਆ ਗਏ ਆ ਗਏ ਆ ਗਏ ਆ ਗਏ ਆ ਗਏ ਆਹ ਦੇਖ ਲਓ ਸਾਰਾ ਸਮਾਨ ਲੱਦਿਆ ਗਿਆ ਉਹ ਜਾ ਪਾਸੇ ਓਏ ਬਾਈ ਨੇ ਸਿਰ ਇੱਧਰ ਰੱਖੋਗੇ ਚੱਲ ਪਈ ਆਪਣੀ ਕਿਸ਼ਤੀ ਹੁਣ ਲੱਗ ਗਈ ਇਧਰ ਨੂੰ ਟੇਢੀ ਜਿਹੀ ਹੋਈ ਜਾਂਦੀ ਕਰੀ ਤਾਂ ਤੇ ਉਹ ਬੈਠਾ ਡਰਾਈਵਰ ਬਾਈ ਪਹਿਲਾਂ ਸਾਨੂੰ ਐਸੇ ਸਮਾਨ ਸਮੂਨ ਨੀ ਚੱਕਦਾ ਕੱਲਾ ਆਹ ਚੱਲਿਆ ਇੱਕ ਗੱਟਾ ਜਾ ਮੋਟਰਸਾਈਕਲ ਵੀ ਪਿਛਲੇ ਟਾਇਰ ਤੇ ਹੋ ਗਿਆ ਛੋਟੀ ਆ ਕਿਸ਼ਤੀ ਪਹਿਲਾਂ ਸਾਨੂੰ ਬਜ਼ੁਰਗ ਕਹਿੰਦੇ ਸੀ ਇਹ ਝਿਆਣਾ ਇਹ ਚ ਆ ਜਾਓ ਇਹ ਦੇਖੋ ਲੱਦੀ ਕਿਵੇਂ ਪਈ ਆ ਓਏ ਮਿੰਨੀ ਬੱਸ ਨਾਲੋਂ ਬੁਰਾ ਹਾਲ ਹੈ ਤਾਂ ਆਹ ਮਾਹੌਲ ਬਣਿਆ ਪਿਆ ਪਿੱਛੇ ਸਾਡੇ ਐ ਸਮਾਨ ਆ ਸਮਾਨ ਜੇ ਦੇ ਵਿੱਚ ਖੜਿਆਂਗੇ ਤੇ ਅਸਲ ਇੱਥੋਂ ਨਾ ਜਿਹੜਾ ਰੋਡ ਵੀ ਜਾਂਦਾ ਗਾ ਜੇ ਕਿਸੇ ਨੇ ਜਾਣਾ ਹੋਵੇ ਬਾਏ ਰੋਡ ਵੀ ਬਾਈ ਅਰਗੇ ਨੇ ਕਿਹਾ ਕਹਿੰਦੇ ਜਾਂਦਾ ਪਰ ਉਹ ਜਿਹੜਾ ਰੋਡ ਆ ਉਹ 200 ਕਿਲੋਮੀਟਰ ਵਾਂਗੂ ਦੂਰ ਪੈ ਜਾਂਦਾ ਉਹ ਚੱਕਰ ਪੈ ਜਾਂਦਾ ਵੀ 200 ਕਿਲੋਮੀਟਰ ਤੁਹਾਨੂੰ ਇੱਧਰ ਦੀ ਘੁੰਮ ਕੇ ਜਾਣਾ ਪੈਂਦਾ ਕਿਉਂਕਿ ਜਿਹੜਾ ਫਿਰ ਇਹ ਗਲ ਜਾ ਇਹਦੇ ਵਿੱਚ ਇੱਕ ਹੀ ਰਾਹ ਜਾਂਦਾ ਗਾ ਇਹ ਦੂਜਾ ਪੁਲ ਤਾਂ ਹੁਣ ਬਣਨ ਲੱਗਿਆ ਗਾ ਐਂ ਖੜਿਆਂਗੇ ਇਹਦੇ ਕਿਸ਼ਤੀ ਦੇ ਵਿੱਚ ਪਿੱਛੇ ਸਾਰਾ ਸਮਾਨ ਆ ਉਹ ਦੂਰ ਕੈਪਟਨ ਸਾਹਿਬ ਦੇਖਣਗੇ ਤੁਹਾਨੂੰ ਪਹਿਲਾਂ ਸਾਨੂੰ ਤਾਂ ਇਹ ਲੱਗਦਾ ਸੀ ਵੀ ਇਹਨੇ ਹੌਲੀ ਹੌਲੀ ਤੁਰਨਾ ਗਾ ਪਰ ਜਦੋਂ ਹੁਣ ਤੁਰ ਪਈ ਨਾ ਤਾਂ ਇਹਨਾਂ ਰੌਲਾ ਰੁਪਾ ਜਿਹਾ ਹੈਗਾ ਇਹਦਾ ਤੇ ਸਪੀਡ ਵਧੀਆ ਗਈ ਖੈਰ ਹਨਾ ਊਂ ਫਰੂ ਜਿਹਾ ਨਹੀਂ ਹੈਗਾ ਜਿਵੇਂ ਆਪਾਂ ਉੱਤੇ ਬੈਠੇ ਸੀਗੇ ਰਾਮੇਸ਼ਵਰਮ ਉਹਦੇ ਨਾਲ ਤਾਂ ਬਾਹਲਾ ਘੱਟ ਰੌਲਾ ਜਾਗਾ ਤੇ ਵਧੀਆ ਗਈ ਸਪੀਡ ਖੈਰ ਤੇਜ਼ ਤੁਰਦੀ ਹੈ ਕਿਸ਼ਤੀ ਪਰ 3 ਘੰਟੇ ਫਿਰ ਵੀ ਦੇਖ ਲਓ ਵੀ ਇਹ ਇਕੱਲਾ ਬ੍ਰਹਮਪੁੱਤਰ ਦਰਿਆ ਨੂੰ ਪਾਰ ਕਰਨ ਤੇ 3 ਘੰਟੇ ਲੱਗ ਜਾਣਗੇ ਇੱਧਰ ਕਿਸ਼ਤੀਆਂ ਤੇ ਉਹ ਉੱਧਰ ਛੋਟੀਆਂ ਛੋਟੀਆਂ ਕਿਸ਼ਤੀਆਂ ਕੰਢੇ ਤੇ ਖੜੀਆਂ ਨੇ ਉਹ ਵੱਡੀ ਸ਼ਿਪ ਆ ਵਧੀਆ ਜਿਹੜੀ ਉਹਨਾਂ ਖੜੀ ਲਾਲ ਜੀ ਤੇ ਉਹ ਹਨਾ ਉਹ ਚ ਬਹਿ ਕੇ ਜਾਣ ਨੂੰ ਸਵਾਦ ਹੈਗਾ ਆਹ ਕਿਸ਼ਤੀਆਂ ਕੁਸ਼ਤੀਆਂ ਚਾਰੇ ਪਾਸੇ ਕਿਉਂਕਿ ਫਿਰ ਇਹ ਸਮੁੰਦਰ ਵਾਲਾ ਸਾਹਿਬ ਵੀ ਆ ਗਿਆ ਇੱਥੇ ਐਡਾ ਵੱਡਾ ਬ੍ਰਹਮਪੁੱਤਰ ਵੀ ਜਿੱਥੇ ਤੱਕ ਉਹ ਦੇਖ ਲਓ ਨਿਗਾਹ ਜਾਂਦੀ ਹੈਗੀ ਦਰਿਆ ਹੀ ਦਿੰਦਾ ਇਕੱਲਾ ਤੇ ਆਹ ਜਿਹੜੀਆਂ ਕਿਸ਼ਤੀਆਂ ਖੜੀਆਂ ਨੇ ਹਨਾ ਜਿਹੜੀਆਂ ਤਾਂ ਜਾਣ ਦੀ ਗੱਲ ਕਰ ਰਿਹਾ ਸੀ ਮੈਂ ਇਹ ਕਿਸ਼ਤੀਆਂ ਅਸਲ 'ਚ ਬੰਗਲਾਦੇਸ਼ ਦੀਆਂ ਨੇ ਉਹ ਦੇਖੋ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦਾ ਝੰਡਾ ਉਹ ਲੱਗਿਆ ਦੇਖਦਾ ਨਾ ਹਰੇ ਤੇ ਲਾਲ ਰੰਗ ਜਿਹਦਾ ਵਿਚਾਲੇ ਬਿੰਦੂ ਜਾ ਇਹ ਬੰਗਲਾਦੇਸ਼ ਦੀਆਂ ਕਿਸ਼ਤੀਆਂ ਨੇ ਕਿਉਂਕਿ ਬੰਗਲਾਦੇਸ਼ ਨਾਲ ਰਿਲੇਸ਼ਨ ਵਧੀਆ ਨੇ ਤੇ ਉਹ ਦੇਖ ਲਓ ਬਈ ਅਰਗੇ ਸਪੀਡ ਬੋਟ ਲਈ ਜਾਂਦੇ ਕਿ ਉਧਰ ਮਿਲਟਰੀ ਵਾਲੇ ਵੀਡੀਓ ਬਣਾਉਂਦੇ ਤੇ ਚੈਕਿੰਗ ਹੁਣ ਅੱਗੇ ਹੋਣੀ ਆ ਆਪਣੀ ਸਾਰੀ ਚੈਕਿੰਗ ਹੋ ਗਏ ਹਨਾ ਵੀ ਅੱਗੇ BSF ਹੋਊਗੀ ਉਹ ਬੰਗਲਾਦੇਸ਼ ਵਾਲੀਆਂ ਕਿਸ਼ਤੀਆਂ ਇੱਧਰ ਆਈਆਂ ਹੋਈਆਂ ਵਪਾਰ ਵਧੀਆ ਚੱਲਦਾ ਇੰਡੀਆ ਦਾ ਬੰਗਲਾਦੇਸ਼ ਨਾਲ ਸੋ ਉਹਦੇ ਚੱਕਰ 'ਚ ਇੱਧਰ ਆਊ ਜਾਂਦੇ ਇਹ ਉੱਧਰ ਵੱਜ ਜਾਂਦੇ ਦੋਨੇ ਝੰਡੇ ਲੱਗੇ ਹੋਏ ਇੰਡੀਆ ਤੇ ਬੰਗਲਾਦੇਸ਼ ਦਾ ਐਂ ਦਾ ਮਾਹੌਲ ਬਣਿਆ ਹੋਇਆ ਇਹ ਬੋਟ ਦੇ ਵਿੱਚ ਚੱਲੀ ਜਾਂਦੀ ਹੈ ਬੋਟ ਆਪਣੀ ਫਟਾਫਟ ਤੇ ਇੱਧਰ ਚੱਲ ਰਿਹਾ ਦੇਖ ਲਓ ਐ ਪਾਣੀ ਮਨੁਸ਼ਰ ਦੋਨੋਂ ਅੱਲਾ ਪਾਕ ਦੇ ਰਹਿਮੋਂ ਦੇ ਕੀ ਸੁਦਾਇ ਕਰੇ ਕੋਈ ਰਾਤ ਕਰੇ ਦਨ ਬਿਸਮਿਲ੍ਲਾਹਿ ਰਹਿਮਾਨਿ ਰਹੀਮ ਜਜ਼ਾਕ ਅੱਲਾਹ ਤਾਲਾ ਖੈਰਾ ਫੇਤਰੈਨ ਵੱਲਾ ਤੁਮਰ ਬੰਦਾ ਤੇ ਜਿਹੜੀ ਆਹ ਜਗ੍ਹਾ ਦੇਖ ਰਹੇ ਹੋਗੇ ਇਹ ਹੁਣ ਛੋਟੇ ਛੋਟੇ ਜਿਹੜੇ ਇਸ ਬ੍ਰਹਮਪੁੱਤਰਾ ਦਰਿਆ ਦੇ ਵਿੱਚ ਹਨਾ ਜਿਹੜੇ ਟਾਪੂਆਂ ਗੋਣ ਲੱਗ ਤੇ ਉਹ ਪਰਾਂ ਬਣ ਰਿਹਾ ਪੁਲ ਜਿਹੜਾ ਤੁਹਾਨੂੰ ਦੇਖ ਰਹੇ ਹੋਣਗੇ ਉਹਦਾ ਸਰਗੇ ਜੇ ਲੱਗੇ ਉਹ ਸਾਰਾ ਪੁਲ ਬਣ ਰਿਹਾ 19 ਕਿਲੋਮੀਟਰ ਲੰਬਾ ਪੁਲ ਬਣੂਗਾ ਇਹ ਨਾਲ ਨਾਲ ਚੱਲੀ ਜਾਂਦਾ LNT ਕੋਲ ਇਹਦਾ ਕੰਟਰੈਕਟ ਹੈਗਾ ਤੇ ਜਿਹੜੇ ਨੇ ਆਪਣੇ ਚੰਡੀਗੜ੍ਹ ਖਰੜ ਵਾਲਾ ਬਣਾਇਆ ਸੀ ਨਾ ਬਰਨਾਲੇ ਇਹਨਾਂ ਦਾ ਦਫ਼ਤਰ ਆ ਗਿਆ ਆ ਇੱਕ ਇੱਧਰ ਟਾਪੂ ਆ ਗਿਆ ਇੱਧਰ ਵੀ ਇਹ ਟਾਪੂ ਆ ਗਿਆ ਵਿੱਚ ਵਿੱਚ ਇਹਦੇ ਟਾਪੂ ਮਿਲੀ ਜਾਣਗੇ ਤੇ ਫੇਰ ਪਰਲੇ ਪਾਸੇ ਦੋਨੇ ਪਾਸੇ ਨਦੀ ਨਦੀ ਨੇ ਇਹ ਦਰਿਆ ਨੇ ਦੇਖ ਲਓ ਵੀ ਬਹੁਤ ਟਾਪੂ ਜੇ ਮੈਪ 'ਚ ਤੁਹਾਨੂੰ ਜ਼ੂਮ ਕਰਕੇ ਦੇਖੇਗਾ ਉਹਨਾਂ ਦਾ ਹੱਦੋ ਵੱਧ ਜਿਹੜੇ ਇੱਥੇ ਟਾਪੂ ਆ ਗਏ ਉਹ ਕ੍ਰੀਏਟ ਕਰ ਰੱਖਿਆ ਗਿਆ ਨਦੀ ਨੇ ਜਦੋਂ ਕਹਿੰਦੇ ਮੀਂਹ ਦਾ ਪਾਣੀ ਚੜ੍ਹਦਾ ਤਾਂ ਫਿਰ ਇਹ ਸਾਰਾ ਕੁਝ ਥੱਲੇ ਆ ਜਾਂਦਾ ਦਰਿਆ ਉੱਪਰ ਨੂੰ ਹੋ ਜਾਂਦਾ ਵੀ ਦਰਿਆ ਦਾ ਪਾਣੀ ਆਹ ਸਾਰੇ ਟਾਪੂ ਨੂੰ ਆਪਦੇ ਵਿੱਚ ਹੀ ਲੈ ਲੈਂਦਾ ਗਾ ਲੋ ਵੀ ਕਿਸ਼ਤੀ ਦਾ ਆ ਗਿਆ ਅੱਡਾ ਇੱਥੋਂ ਆਹ ਬਾਈ ਅਰਗੇ ਪਾਣੀ ਪਾਣੀ ਹੋ ਕੇ ਚੜ੍ਹਨਗੇ ਸਾਰੀ ਫੈਸਿਲਿਟੀ ਮਿਲੂਗੀ ਤੁਹਾਨੂੰ ਇਹਦੇ ਵਿੱਚ ਚਾਹ ਚੂ ਮਿਲੂ ਤੇ ਇੱਥੇ ਹੁਣ ਇਹ ਚੈੱਕ ਪੋਸਟ ਹੈ BSF ਦੀ ਇੱਥੇ ਇਹ ਆਪਦੀ ਚੈਕਿੰਗ ਚੁਕਿੰਗ ਕਰਾਉਣਗੇ ਬੋਟ ਵਾਲੇ ਆ ਬਾਈ ਅਰਗੇ ਹੁਣ ਵਿੱਚ ਚੜ੍ਹਨਗੇ ਬਸ ਅੱਡਿਆਂ ਕੋਲ ਖੜਦੀ ਹੈ ਵੀ ਹਰੇਕ ਟਾਪੂਆਂ ਤੇ ਉਹ ਚੱਲਿਆ ਬਾਈ ਅਰਗੇ BSF ਵਾਲਿਆਂ ਕੋਲ ਇੱਥੇ ਮਿਲਟਰੀ ਲੱਗੀ ਹੋਈ ਹੈਗੀ ਉਹਨਾਂ ਤੋਂ ਹੁਣ ਇਹ ਚੈੱਕ ਚੁੱਕ ਕਰਵਾ ਕੇ ਆਉਣਗੇ ਪਰਮਿਸ਼ਨ ਵਗੈਰਾ ਸਾਰੀ ਲੈ ਕੇ ਆਉਣਗੇ ਪਰਮਿਸ਼ਨ ਲਾਈਨ ਚੱਲਿਆ ਬਾਈ ਅਰਗੇ ਅੱਗੇ ਜਾਂਦੀ BSF ਤੋਂ ਉਧਰ ਫੌਜ ਲੱਗੀ ਹੋਈ ਆ ਆਹ ਹੁਣ ਆਪਾਂ ਜਿਹੜਾ ਇੰਡੀਆ ਦਾ ਸਭ ਤੋਂ ਵੱਡਾ ਪੁਲ ਬਣ ਰਿਹਾ ਦੂਜੇ ਤੀਜੇ ਨੰਬਰ ਦਾ ਆਉਂਦਾ ਤਾਂ ਸਭ ਤੋਂ ਵੱਡਾ ਮੁੰਬਈ ਵਾਲਾ ਕਹਿੰਦੇ ਪਾਸ ਹੋ ਗਿਆ 21.5 ਦਾ ਜਿਹੜਾ ਐਂ ਦੇਖ ਲਓ ਵੀ ਇਹਦੇ ਪਾਣੀ ਦੇ ਵਿੱਚ ਪਿੱਲਰ ਖੜੇ ਕਰ ਰਹੇ ਹੈਗੇ ਮਸ਼ੀਨਾਂ ਲੱਗੀਆਂ ਹੋਈਆਂ ਉੱਧਰ ਉਹ ਵੱਡੀ ਬੋਟ ਖੜੀ ਹੈ ਜਿਹੜੀ ਸਮਾਨ ਲੈ ਕੇ ਆਉਂਦੀ ਇਹਦਾ ਹਨਾ ਅਤੇ ਐਂ ਇਹ ਬਣਾ ਰਿਹਾ ਸਾਰਾ ਪੁਲ ਇਹ ਸਾਰਾ ਫਿਰ ਇੱਥੇ ਸ਼ਹਿਰ ਨੂੰ ਕਿਉਂਕਿ ਕਨੈਕਟੀਵਿਟੀ ਹੈ ਨਹੀਂ ਇਹ ਕਨੈਕਟੀਵਿਟੀ ਕਰ ਦੂਗਾ ਪਾਸ ਹੋ ਗਿਆ ਜਦ ਚੱਲਿਆ ਪਿਆ ਕੰਮ 2026 ਤੱਕ ਬਣ ਕੇ ਤਿਆਰ ਹੋ ਜੂਗਾ ਇਹ ਸਾਰਾ ਪੁਲ ਆਹ ਟਾਪੂ 'ਤੇ ਕਿਸੇ ਦੇ ਡੰਗਰ ਖੋਲ੍ਹ ਕੇ ਦਰਿਆ ਦਰਿਆ ਹੋ ਕੇ ਇੱਧਰ ਆ ਗਏ
ਜਿਹਦੇ ਹੈਗੇ ਆ ਭਾਈ ਲੈ ਜਾਓ ਆਪਦੇ ਓਏ ਆਹ ਚੱਲ ਨਾਲ ਨਾਲ ਟਾਪੂ ਇਹ ਕਿਸ਼ਤੀਆਂ ਦਾ ਵੀ ਬਾਈ ਅਰਕੇ ਦੱਸ ਰਹੀ ਸੀ ਜਿਹੜਾ ਟਾਈਮ ਆਉਣਾ ਜਿਵੇਂ ਆਪਣੇ ਮਿੰਨੀ ਬੱਸਾਂ ਚੱਲਦੀਆਂ ਬੱਸਾਂ ਚੱਲਦੀਆਂ ਨੇ ਉਵੇਂ ਹੈਗਾ ਕਮੇਟੀ ਹੈਗੀ ਇਹਨਾਂ ਦੀ ਯੂਨੀਅਨ ਆਪਦੀ ਉਸ ਹਿਸਾਬ ਨਾਲ ਚੱਲਦੀਆਂ ਕਹਿੰਦੇ ਅੱਜ ਤਾਂ ਐਤਵਾਰ ਕਰਕੇ ਸਮਾਨ ਸਮੂਨ ਜਾ ਰਿਹਾ ਨਹੀਂ ਤਾਂ ਇਹ ਬੰਦਿਆਂ ਨਾਲ ਲੱਦੀ ਲਦਾਈ ਹੁੰਦੀ ਸਮਾਨ ਤਾਂ ਜਾਂਦਾ ਹੀ ਜਾਂਦਾ ਹੈਗਾ ਅਤੇ ਸੋਮਵਾਰ ਨੂੰ ਉੱਧਰੋਂ ਪਰਲੇ ਪਾਸੇ ਜਿੱਧਰ ਆਪਾਂ ਚੱਲਿਆ ਉੱਧਰੋਂ ਇਹ ਕਹਿੰਦੇ ਫੁੱਲ ਭਰ ਕੇ ਆਉਂਦੇ ਆ ਬੈਠਣ ਨੂੰ ਥਾਂ ਤੱਕ ਨਹੀਂ ਹੁੰਦਾ ਵੀ ਐਡੀ ਗੱਲਬਾਤ ਆ ਵੀ ਟਾਈਮ ਪੱਕੇ ਲੱਗੇ ਹੋਏ ਇੱਧਰ ਵੀ ਪੱਕੇ ਟਾਈਮਾਂ ਦੇ ਨਾਲ ਚੱਲਦੀ ਹੈਗੀ ਇਹ ਐਂ ਨਹੀਂ ਹੈਗਾ ਵੀ ਜਦੋਂ ਦਿਲ ਕੀਤਾ ਉਦੋਂ ਤੋਰ ਲਈ ਪੱਕੇ ਟਾਈਮ ਆ ਜਿਵੇਂ ਇਹਦਾ ਟਾਈਮ ਹੈਗਾ ਗਾ ਅੱਜ ਐਤਵਾਰ ਕਰਕੇ 8 ਵਜੇ ਚੱਲਿਆ ਨਹੀਂ ਤਾਂ 7:30 ਵਜੇ ਪੱਕੀ ਚੱਲ ਪੈਂਦੀ ਇੱਧਰ ਨੂੰ ਆਪ ਜਿਹੜੇ ਛੋਟੇ ਛੋਟੇ ਇਹ ਟਾਪੂ ਆ ਨਾ ਇਹਨਾਂ ਦੇ ਉੱਤੇ ਵੀ ਲੋਕ ਰਹਿੰਦੇ ਹੈਗੇ ਜਿਵੇਂ ਜਿਹੜੀਆਂ ਮੱਝਾਂ ਫਿਰਦੀਆਂ ਸੀ ਕਿਸੇ ਦੀਆਂ ਖੁੱਲ੍ਹੀਆਂ ਉਹ ਵੀ ਬਾਈ ਇਹਦੇ ਟਾਪੂ 'ਤੇ ਰਹਿੰਦੇ ਹੈਗੇ ਇਹ ਪਰਾਂ ਤੋਂ ਆ ਕੇ ਇੱਧਰ ਵੱਸ ਗਏ ਅਤੇ ਉਦੋਂ ਫਿਰ ਇੱਕ ਦੋ ਪਸੀ ਲੈ ਅੱਗੇ ਹੁਣ ਵਧੀ ਜਾਂਦੇ ਹੈਗੇ ਅਤੇ ਇਹ ਤੋਂ ਬਾਅਦ ਜਿਹੜੇ ਇਹ ਘਰ ਬਣਾਏ ਹੋਏ ਨਾ ਕਿਉਂਕਿ ਇਹ ਜਦੋਂ ਦਰਿਆ 'ਚ ਪਾਣੀ ਚੜ੍ਹਦਾ ਗਾ ਤਾਂ ਸਾਰਾ ਡੁੱਬ ਜਾਂਦਾ ਇੱਕ ਟਿੱਬੇ ਵਾਂਗੂ ਬਣਾ ਰੱਖਿਆ ਇਹਨਾਂ ਨੇ ਉੱਚਾ ਉੱਚੀ ਥਾਂ ਦੇ ਉੱਤੇ ਉੱਥੇ ਡੇਰਾ ਲਾ ਰੱਖਿਆ ਆਪਦਾ ਇਹ ਸਾਰੇ ਟਾਪੂ ਇਹ ਦਰਿਆ ਦੇਖ ਲਓ ਵੀ ਇੱਥੇ ਲੱਗਣ ਨੂੰ ਤੁਹਾਨੂੰ ਐਂ ਲੱਗੂ ਸਮੁੰਦਰ ਦੇ ਵਿੱਚ ਦੀ ਲੰਘ ਰਹੇ ਹੈਗੇ ਇਹੀ ਬਸ ਇੱਥੇ ਆਉਣ ਜਾਣ ਦਾ ਜਿਹੜਾ ਉਹ ਵੱਡਾ ਸਾਧਨ ਹੈਗਾ ਆਹ ਮਾਹੌਲ ਹੈਗਾ ਇੱਧਰ ਜਿੱਥੇ ਤੱਕ ਨਿਗਾਹ ਜਾ ਰਹੀ ਹੈ ਸਾਰਾ ਪਾਣੀ ਪਾਣੀ ਅਤੇ ਐਂ ਜਿਵੇਂ ਫਿਲਮਾਂ ਵਾਲਾ ਸੀਨ ਹੁੰਦਾ ਹੈ ਨਾ ਵੀ ਦੋ ਟਾਪੂਆਂ ਦੇ ਵਿਚਾਲ ਦੀ ਜਿਹੜੀ ਉਹ ਕਿਸ਼ਤੀ ਲੰਘ ਰਹੀ ਇੱਧਰ ਨਾਲ ਸਾਡੇ ਇੱਕ ਹੋਰ ਟਾਪੂ ਆ ਗਿਆ ਇਹਦੇ ਬਿਲਕੁਲ ਜੰਗਲਾਂ ਦੇ ਵਿੱਚ ਦੀ ਐਂ ਕਿਸ਼ਤੀ ਲੰਘ ਰਹੀ ਆ ਹੁਣ ਉਹ ਜਿਹੜੀ ਗਲੀ ਜੀ ਆ ਗਈ ਉੱਧਰ ਦੀ ਆਹ ਰਾਹ ਦੇ ਵਿੱਚ ਦੀ ਜਾਣਾ ਇਹ ਸਾਰਾ ਪਾਣੀ ਆ ਇੱਕ ਰਾਹ ਇੱਧਰ ਨੂੰ ਵੰਡਿਆ ਗਿਆ ਹੋਰ ਅੱਗੇ ਆ ਕੇ ਇੱਕ ਉਹ ਆਹ ਵਿਚਾਲੇ ਟਾਪੂ ਚਾਰੇ ਪਾਸੇ ਇਹਦੇ ਪਾਣੀ ਆ ਟਾਪੂ ਬਣਾ ਰੱਖਿਆ ਗਿਆ ਇਸ ਦਰਿਆ ਨੇ ਮਤਲਬ ਇਹ ਦਰਿਆ 14 ਕਿਲੋਮੀਟਰ ਚੌੜਾ ਤੁਸੀਂ ਆਪ ਹਿਸਾਬ ਲਾ ਲਓ 14 ਕਿਲੋਮੀਟਰ ਦੇ ਵਿੱਚ ਕੀ ਕੁਦਰਤ ਨੇ ਖੇਡ ਰਚਾਈ ਹੋਈ ਹੈ ਇਹ ਉਹ ਉੱਧਰ ਦੋ ਕਿਸ਼ਤੀਆਂ ਆ ਨੇ ਉਹ ਛੋਟੀਆਂ ਛੋਟੀਆਂ ਦਿਖ ਰਹੀਆਂ ਭਰੀਆਂ ਲੱਦੀਆਂ ਆਉਂਦੀਆਂ ਪੂਰੀਆਂ ਸਾਡੇ ਵਾਲੀ ਕਿਸ਼ਤੀ 'ਚ ਤਾਂ ਸਮਾਨ ਹੀ ਜ਼ਿਆਦਾ ਅਤੇ ਇਹ ਕਿਸ਼ਤੀ ਉੱਧਰੋਂ ਦੂਜੇ ਪਾਸਿਓਂ ਆ ਰਹੀ ਹੈਗੀ ਐਂ ਪੂਰੀ ਛੱਤ ਵੀ ਲੱਦੀ ਪਈ ਆ ਥੱਲੋਂ ਵੀ ਪੂਰੀ ਭਰੀ ਪਈ ਹੈ ਦੇਖ ਲਓ ਜਿਵੇਂ ਆਪਣੇ ਬੱਸਾਂ ਦੇ ਤਾਂ ਬੈਠ ਕੇ ਜਾਂਦੇ ਆ ਉਹ ਹਿਸਾਬ ਕਿਤਾਬ ਬਣਿਆ ਪਿਆ ਹੈਗਾ ਪੈਸੇ ਦੇ ਚਲੋ ਅਤੇ ਬਾਈ ਅਰਗੇ ਗਿਆ ਕੱਟਣ ਟਿਕਟ ਕਿੰਨੇ ਪੈਸੇ ਦੇ ਦੋ ਬੰਦੇ ਆ ਦੋ ਬੰਦੇ ਆ ਘੋੜਾ ਨੀ ਰਾਤੀ ਲਾ ਕੇ ਬਗਜੇ ਰਾਤੀ ਲਾ ਕੇ ਬਗਜੇ ਟਾਪੂ ਦੋ ਸਾਹਮਣੇ 430 ਰੁਪਈਆਂ ਦੇ ਵਿੱਚ ਦੋ ਬੰਦੇ ਟਿਕਟ ਦੋ ਮੋਟਰਸਾਈਕਲ ਟਿਕਟ ਕਿੰਨੀ ਆ ਬੰਦੇ ਦੀ ਦੱਸ ਨਹੀਂ ਰਿਹਾ ਬਾਈ ਦੱਸਦਾ ਵੀ ਨਹੀਂ ਭੋਲਾ ਬੋਲਦਾ ਵੀ ਨਹੀਂ ਆਹ ਲਿਖ ਲਿਆ ਬਾਈ ਨੇ ਹੁਣ ਮੋਟਰਸਾਈਕਲ ਦੇ ਨੰਬਰ 8358 58 ਲਓ ਜੀ ਐਂ ਟਿਕਟਾਂ ਕੱਟੀ ਜਾਂਦਾ ਬਾਈ ਜਿਵੇਂ ਬੱਸ 'ਚ ਆਪਣੀ ਟਿਕਟਾਂ ਕੱਟਦੇ ਹੁੰਦੇ ਨਾ ਉਹੀ ਹਿਸਾਬ ਕਿਤਾਬ ਇੱਥੇ ਕਿਸ਼ਤੀ ਦੇ ਵਿੱਚ ਐਂ ਟਿਕਟਾਂ ਕੱਟ ਰਹੇ ਹੈਗੇ ਦੇਖੀ ਬਾਈ ਜੀ ਕਿੰਨੇ ਦੀ ਕੱਟੂ ਫਿਰ ਆਪਾਂ ਉਹ ਹਿਸਾਬ ਨਾਲ ਦੇਖਦੇ ਮੋਟਰਸਾਈਕਲ ਦੇ ਕਿੰਨੇ ਲੱਗੇ ਆ ਭਾੜੇ ਦਾ ਹਿਸਾਬ ਕਿਤਾਬ ਆਏ ਆ ਜਿਹੜਾ 30 ਰੁਪਈਏ ਆਪਾਂ ਨੇ ਇਹਨੇ ਮੋਟਰਸਾਈਕਲ ਦੇ ਚੜ੍ਹਾਉਂਦੇ ਲਏ ਆ ਵਿੱਚ ਅਤੇ 70 ਰੁਪਈਆਂ ਦੀ ਟਿਕਟ ਲੱਗਦੀ ਜੇ ਤੁਸੀਂ ਇਹ ਦਰਿਆ ਪਾਰ ਕਰਨਾ 14 ਕਿਲੋਮੀਟਰ ਦਾ ਸੋ ਜੀ ਜੇ ਤੁਸੀਂ ਹੋਈ ਹੋ ਹੈ ਨਾ ਤੁਹਾਡੇ ਕੋਲ ਮੋਟਰਸਾਈਕਲ ਨਹੀਂ ਹੈਗਾ 70 ਰੁਪਈਆਂ ਦੀ ਇਕੱਲੀ ਤੁਹਾਡੀ ਟਿਕਟ ਲੱਗਣੀ ਆ ਇਹ ਸਾਰਾ ਦਰਿਆ ਤੁਹਾਨੂੰ ਪਾਰ ਕਰਵਾ ਦੂ ਅਤੇ ਮੋਟਰਸਾਈਕਲ ਦਾ ਬਸ ਉਹੀ 100-110 ਰੁਪਈਆ ਲਿਆ ਇਹਨਾਂ ਨੇ ਆਪਣੇ ਤੋਂ ਇੱਕ ਦਾ ਟੋਟਲ 470 ਕੱਟੇ ਇਹਨਾਂ ਨੇ ਆਪਣੇ ਸਾਰੇ ਕਸ ਦੇ ਵਿੱਚ ਹੀ ਮੋਟਰਸਾਈਕਲ ਚੜ੍ਹਾਉਣੇ ਆ ਲਾਉਣੇ ਆ ਉੱਥੇ ਤੱਕ ਆਪਣੇ ਜਾਣ ਦਾ ਐਂ ਚੱਲ ਰਹੀ ਇਹ ਕਿਸ਼ਤੀ ਆ ਜਾਵਾਂ ਮੂਹਰੇ ਇੱਥੇ ਨਜ਼ਾਰਾ ਖੜ੍ਹ ਕੇ ਦੇਖਣ ਦਾ ਉਹ ਇਹਨੂੰ ਵੱਖਰਾ ਹੈ ਜਾਵਾਂ ਮੂਹਰੇ ਆ ਕੇ ਖੜ੍ਹ ਜਾਓ ਅਤੇ ਇੱਥੇ ਜਿੱਥੇ ਮਤਲਬ ਇਹ ਕਿਸ਼ਤੀ ਦੀ ਕੋਈ ਚੱਕਰ ਹੈ ਨਹੀਂ ਵੀ ਤੁਸੀਂ ਇੱਥੇ ਬੈਠਣਾ ਹੈਗਾ ਜਿੱਥੇ ਮਰਜ਼ੀ ਜਾ ਕੇ ਬਹਿ ਜਾਓ
ਤੁਹਾਡੀ ਆਪਦੀ ਮਰਜ਼ੀ ਹੁਣ ਜਮਾਂ ਆਪਾਂ ਮੂਹਰੇ ਖੜੇ ਹਾਂਗੇ ਅਤੇ ਇੱਥੇ ਨਾ ਮੋਟਰਸਾਈਕਲ ਲੱਗੇ ਹੋਏ ਕਰਕੇ ਜਮਾਂ ਸਿਰੇ ਜਾਣ ਦਾ ਨਾਂਗਾ ਨਹੀਂ ਉੱਥੇ ਬੈਠਣ ਨੂੰ ਵਧੀਆ ਹੈਗਾ ਅਤੇ ਐਂ ਚੱਲ ਰਿਹਾ ਕਿਸ਼ਤੀ ਦਰਿਆ ਦੇ ਵਿੱਚ ਸਵਾਦ ਹੀ ਇਹਦਾ ਵੱਖਰਾ ਹੈਗਾ ਜੇ ਤੁਸੀਂ ਇੱਧਰਲੇ ਪਾਸੇ ਆਉਂਦੇ ਹੋ ਨਾ ਤਾਂ ਰੋਡ ਬਾਏ ਰੋਡ ਨਾਲ ਜਾਇਓ ਜਦੋਂ ਵੀ ਆਏਗੇ ਤਾਂ ਤੁਸੀਂ ਇਹ ਧੋਬੜੀ ਸਾਹਿਬ ਤੋਂ ਹੈ ਨਾ ਧੋਬੜੀ ਤੋਂ ਇਹ ਕਿਸ਼ਤੀ ਲੈ ਕੇ ਇਹਦਾ ਨਜ਼ਾਰਾ ਜ਼ਰੂਰ ਲੈ ਕੇ ਜਾਇਓ ਸਵਾਦ ਹੀ ਵੱਖਰਾ ਆਊਗਾ ਤੁਹਾਨੂੰ ਇੱਥੇ ਸ਼ਾਇਦ ਕੈਮਰੇ ਦੇ ਵਿੱਚ ਉਹਨਾਂ ਨਾਲ ਆਵੇ ਪਰ ਜਿਹੜਾ ਤੁਸੀਂ ਰੀਅਲ ਅੱਖਾਂ ਨਾਲ ਹੈ ਨਾ ਆਪਦੀ ਅੱਖਾਂ ਨਾਲ ਇਹ ਸਵਾਦ ਦੇਖੇਗੇ ਉਹ ਤੁਹਾਡੀ ਜ਼ਿੰਦਗੀ ਦਾ ਇਹ ਸਭ ਤੋਂ ਜਿਹੜਾ ਬੈਸਟ ਐਕਸਪੀਰੀਅੰਸ ਆ ਉਹ ਹੋ ਜੂਗਾ ਇਹਦੇ ਵਿੱਚ ਅਤੇ ਇੱਧਰ ਨੂੰ ਜਿਹੜੀ ਇਹ ਜਾ ਰਹੀ ਹੈ ਆਪਣੀ ਕਿਸ਼ਤੀ ਇਹ ਇੱਕ ਹੋਰ ਦੋ ਟਾਪੂ ਜਾ ਕੇ ਸਾਰੀ ਨਦੀ ਦੇ ਵਿੱਚ ਟਾਪੂ ਅਤੇ ਟਾਪੂਆਂ 'ਤੇ ਬਣੀ ਹੋਈ ਰਿਹਾਇਸ਼ ਕਿਸ਼ਤੀਆਂ ਕਿਸ਼ਤੀਆਂ ਨਾਲ ਹੀ ਆਉਂਦੇ ਆ ਲੋਕ ਉੱਦਾਂ ਕੋਈ ਪੁਲ ਤਾਂ ਹੈ ਨਹੀਂ ਇਹਨਾਂ ਨੂੰ ਆਉਣ ਨੂੰ ਜਿਹੜੇ ਕਿਸ਼ਤੀਆਂ ਨਾਲ ਆ ਗਏ ਬਸ ਜਿਹੜਾ ਸਾਰਾ ਆਉਣ ਜਾਣ ਉਹ ਖੜੀਆਂ ਕਿਸ਼ਤੀਆਂ ਇਹਨਾਂ ਦਾ ਉੱਤੇ ਆਏ ਆ ਇਹ ਮਾਹੌਲ ਉੱਪਰ ਲੱਦਿਆ ਹੋਇਆ ਸਮਾਨ ਡਬਲ ਡੈਕਰ ਆ ਥੱਲੇ ਬੈਠਣ ਨੂੰ ਬਣੀ ਦੀ ਆ ਆਪਾਂ ਫਿਲਹਾਲ ਹੁਣ ਇੱਥੇ ਫਟੇ ਜਾ ਕੇ ਬਾਹਰੇ ਬੈਠ ਗਏ ਇੱਥੇ ਇੱਥੇ ਆ ਕੇ ਜਿਹੜੀ ਇਹ ਨਦੀ ਹੈਗੀ ਹੈ ਨਾ ਇਹ ਰਿਵਰ ਹੈਗੀ ਸਭ ਤੋਂ ਵੱਡਾ ਜਿਹੜਾ ਇਹਦਾ ਕਾਰ ਹਜੇ ਤੱਕ ਆਪਾਂ ਨੂੰ ਉਹ ਇੱਥੇ ਆ ਕੇ ਦੇਖਣ ਨੂੰ ਮਿਲਿਆ ਹੈਗਾ ਬ੍ਰਹਮਪੁੱਤਰਾ ਨਦੀ ਆ ਬਰਮਾ ਇਹਦੇ ਪੁੱਤਰ ਦੀ ਨਦੀ ਕਹਿੰਦੇ ਆ ਨਾ ਬ੍ਰਹਮਾ ਸਥਾਨ ਕਹਿੰਦੇ ਆ ਜਿਹਨੂੰ ਅਤੇ ਇਹ ਨਦੀ ਕਹਿੰਦੇ ਕਿ ਇਕਲੌਤੀ ਜਿਹੜੀ ਮਤਲਬ ਜੇ ਸਿੱਧੇ ਤਰੀਕੇ ਨਾਲ ਦੇਖੀ ਜਾਵੇ ਨਾਂ ਤੋਂ ਇਹ ਓਨਲੀ ਇਕਲੌਤੀ ਜਿਹੜੀ ਮੇਲ ਰਿਵਰ ਹੈਗੀ ਯਾਨੀ ਕਿ ਕਿਸੇ ਬੰਦੇ ਦੇ ਨਾਂ 'ਤੇ ਜਿਹੜੀ ਨਦੀ ਦਾ ਨਾਂ ਹੈਗਾ ਉਹ ਹੈ ਵੀ ਸਿੱਧੇ ਤਰੀਕੇ ਨਾਲ ਜਿਹਨੂੰ ਕਹਿ ਦਈਏ ਆਪਾਂ ਡਾਇਰੈਕਟਲੀ। ਟਾਈਮ ਇਸ ਵਕਤ 10:05 ਹੋ ਗਏ 8 ਵਜੇ ਬੈਠੇ ਸੀ ਆਪਾਂ ਕਿਸ਼ਤੀ ਦੇ ਵਿੱਚ 2 ਘੰਟੇ ਹੋ ਗਏ ਇਸ ਬੋਟ ਨੂੰ ਚੱਲਿਆ ਆ ਉਹ ਸਾਹਮਣੇ ਹੁਣ ਜਿਹੜਾ ਇੱਕ ਟਾਪੂ ਦੇਖ ਰਿਹਾ ਜੇ ਇਹ ਸਾਰੇ ਜਿਹੜੇ ਛੋਟੇ ਛੋਟੇ ਨਾਲ ਨਾਲ ਟਾਪੂ ਆ ਗਏ ਉਧਰ ਵੀ ਆਬਾਦੀ ਹੈਗੀ ਇਹ ਹੁਣ ਬਸ ਮੈਨੂੰ ਲੱਗਦਾ ਘੰਟੇ ਕੁ ਤੱਕ ਕੰਢੇ 'ਤੇ ਲਾ ਦੂ 2 ਘੰਟੇ ਹੋ ਗਏ ਉੱਦਾਂ 3 ਘੰਟੇ ਹੁਣ ਕਰੰਟੇ ਦੀ ਜਿਹੜੀ ਸਪੀਡ ਹੈਗੀ 20 ਕਿਲੋਮੀਟਰ ਪਰ ਘੰਟੇ ਦੇ ਸਪੀਡ ਨਾਲ ਚੱਲ ਰਹੀ ਹੈ ਇਹ ਇਸ ਵਕਤ ਅਤੇ ਐਂ ਦਾ ਜਿਹੜਾ ਮਾਹੌਲ ਬਣਿਆ ਹੋਇਆ ਇਹ ਜਮਾਂ ਇਹਦਾ ਫਰੰਟ ਐਂਡ 'ਤੇ ਖੜੇ ਹਾਂ ਆਪਾਂ ਅਤੇ ਇੱਧਰ ਇਹ ਪਿੱਛੇ ਸਾਰਾ ਉੱਤੇ ਜਿਵੇਂ ਮੈਂ ਦਿਖਾਇਆ ਸਮਾਨ ਹੈਗਾ ਅਤੇ ਆਹ ਜਿਹੜਾ ਥੱਲੇ ਵੀ ਇਹ ਬੈਠਣ ਬੂਠਣ ਨੂੰ ਜੇ ਤੁਸੀਂ ਤੁਹਾਨੂੰ ਮੈਂ ਦਿਖਾਵਾਂ ਐਂ ਬੈਠਣ ਵਾਲਾ ਮਾਹੌਲ ਧੁਰ ਤੱਕ ਬਣਿਆ ਹੋਇਆ ਗਾ ਇਹਦੇ ਅੰਦਰ ਦਾ ਆਹ ਸਾਰਾ ਜਿਹੜੇ ਅੰਦਰ ਦਾ ਮਾਹੌਲ ਆ ਅਤੇ ਉੱਪਰ ਇੱਧਰ ਸਮਾਨ ਆ ਪਿੱਛੇ ਜਿੱਧਰ ਆਪਣੇ ਮੋਟਰਸਾਈਕਲ ਖੜੇ ਹੈਗੇ ਅਤੇ ਉਹ ਜਮਾਂ ਸਿਰੇ 'ਤੇ ਇਹਦਾ ਜਿਹੜਾ ਉਹ ਇੰਜਣ ਆ ਗਿਆ ਉਧਰਲੇ ਪਾਸੇ ਜਿੱਥੇ ਹਰਸਿਮਰਨ ਹੁਣ ਇਸ ਵਕਤ ਮਹਿਫਲ ਲਾਈ ਇਕੱਠ ਕਰੀ ਖੜਾ ਗਾ ਆ ਇੱਧਰ ਮੋਟਰਸਾਈਕਲ 4 ਇੱਧਰ ਖੜੇ ਹੈਗੇ 3 ਮੂਹਰੇ ਖੜੇ ਸੀ ਕਿਸੇ ਦੇ ਆਪਣੇ ਦੋਨੇ ਇੱਥੇ ਖੜੇ ਹੈਗੇ ਉਹ ਵਿਚਾਲੇ 'ਤੇ ਆ ਸਾਰੇ ਤਰਬੂਜ ਅਤੇ ਆਹ ਡੱਬਿਆਂ 'ਚ ਪੰਗਾਂ ਨੇ ਮੱਛੀਆਂ ਇੱਥੇ ਇੱਧਰ ਵੀ ਕੰਢਿਆਂ 'ਤੇ ਵੀ ਸਾਰੇ ਬੈਠੇ ਹੁੰਦੇ ਹੈਗੇ ਅੱਜ ਕਹਿੰਦੇ ਐਤਵਾਰ ਕਰਕੇ ਥੋੜ੍ਹਾ ਸਮਾਨ ਜ਼ਿਆਦਾ ਅਤੇ ਰਮਜ਼ਾਨ ਦੇ ਜਿਹੜੇ ਦਿਨ ਆ ਉਹ ਚੱਲ ਰਿਹਾ ਜਿਹਦੇ ਕਰਕੇ ਭੀੜ ਲੋਕਾਂ ਦੀ ਘੱਟ ਉੱਦਾਂ ਵੀ ਐਤਵਾਰ ਆ ਛੁੱਟੀ ਆ ਦਫ਼ਤਰ ਦਫ਼ਤਰ ਵਾਲੇ ਬੰਦੇ ਫਿਰ ਅੱਜ ਤਾਂ ਜਾਣਾ ਨੀਗਾ ਨਹੀਂ ਤਾਂ ਇਹ ਦਫ਼ਤਰਾਂ ਕਰਕੇ ਸਵੇਰੇ 7:30 ਵਜੇ ਕਿਸ਼ਤੀ ਚੱਲ ਪੈਂਦੀ ਉਹ ਉੱਧਰ ਪਏ ਆ ਕੇਲੇ ਕੁਲੇ ਇੰਜਨ ਕੋਲ ਇੱਧਰ ਮੈਂ ਫਿਰ ਲਾਈ ਖੜਾ ਇਹ ਪੂਰੀ ਗੱਲ ਦੀ ਜਿੱਥੇ ਜਾਂਦਾ ਦਿਲ ਲਾ ਲੈਂਦਾ ਇੱਥੋਂ ਮੇਨ ਕੰਟਰੋਲ ਆ ਗਿਆ ਸਾਰਾ ਇਹਦਾ ਇਸ ਜਗ੍ਹਾ 'ਤੇ ਆਹ ਜਿਹੜਾ ਪਿਛਲੇ ਪਾਸੇ ਤੁਸੀਂ ਦੇਖ ਰਹੇ ਹੋ ਨਾ ਇਹ ਮੋੜ ਵਾਲਾ ਹੈ ਜਿੱਧਰ ਨੂੰ ਮੋੜਦਾ ਦੇਖ ਜਾਓ ਬਾਈਕ ਘੁਮਾਈ ਜਾਂਦਾ ਇਹਨੂੰ ਹੈ ਨਾ ਅਤੇ ਇੱਥੇ ਆ ਗਿਆ ਇਹਦਾ ਸਾਰਾ ਮੇਨ ਕੰਟਰੋਲ ਇਹਦੇ ਥੱਲੇ ਹੀ ਇੰਜਨ ਇੰਜਨ ਵੀ ਦਿਖਾ ਕੇ ਲਿਆ ਕਰਨਾ ਬਸ ਅੱਜ ਵੀ ਫਿਰ ਰਹਿਣਾ ਇਹ ਜਿੱਧਰ ਨੂੰ ਇਹਨੂੰ ਮੋੜ ਜਾ ਕੇ ਥੱਲੇ ਪੱਖਾ ਜਿਹਾ ਲੱਗਿਆ ਹੋਇਆ ਇੱਕ ਵੱਡਾ ਸਾਰਾ ਉਹ ਸਾਰਾ ਕੰਟਰੋਲ ਆਇਆ ਪਿੱਛੇ ਦਾ ਜਿਹੜਾ ਉਹਦਾ ਮਾਹੌਲ ਆ ਇੰਜਨ ਜਿਹੜੇ ਪਾਸੇ ਆਪਾਂ ਖੜੇ ਹੁਣ ਇਹਦੇ ਜਮਾਂ ਥੱਲੇ ਪਿਆ ਇੰਜਨ ਇੱਥੇ ਆ ਸਾਰਾ ਜਿਹੜਾ ਇਹਦਾ ਇਹ ਮੇਨ ਕੰਟਰੋਲ ਜਿੱਥੋਂ ਇਹ ਪਾਉਂਦੇ ਆ ਗੇਅਰ ਗੂਰ ਇਹਦੇ ਅਤੇ ਸਾਰਾ ਕੁਝ ਇੱਥੇ ਲਾਈ ਖੜਾ ਮਹਿਫਲ ਅਤੇ ਹੁਣ ਮੈਂ ਨਾ ਤੁਹਾਨੂੰ ਇਹ ਥੱਲੜ ਦਾ ਮਾਹੌਲ ਦਿਖਾ ਕੇ ਲੈ ਕੇ ਆਉਂਦਾ ਵੀ ਥੱਲੇ ਕਿਵੇਂ ਮਾਹੌਲ ਬਣਿਆ ਹੋਇਆ ਹੈਗਾ ਇਹ ਵੀ ਨਜ਼ਾਰਾ ਆਡੀ ਐਕਸਪੀਰੀਅੰਸ ਵਧੀਆ ਚੀਜ਼ ਹੈਗੀ ਪਹਿਲੀ ਵਾਰ ਜ਼ਿੰਦਗੀ ਦੇ ਵਿੱਚ ਆਪਾਂ ਐਡਾ ਲੰਬਾ ਸਫ਼ਰ ਕਿਸ਼ਤੀ ਦੇ ਵਿੱਚ ਕੀਤਾ ਉਹ ਤਾਂ ਆਪਾਂ ਜਦੋਂ ਸਮੁੰਦਰ 'ਚ ਬੈਠੇ ਸੀ 2 ਮਿੰਟ ਆਪਾਂ ਫੈਰੀ ਦੇ ਵਿੱਚ ਬੈਠ ਕੇ ਆ ਗਏ ਸੀ ਬਸ ਅਤੇ ਹੁਣ ਆਪਾਂ ਇਹਦੇ ਚੱਲਦੇ ਹਾਂ ਥੱਲੇ ਥੱਲੋਂ ਦਾ ਮਾਹੌਲ ਦਿਖਾ ਕੇ ਲੈ ਕੇ ਆਉਂਦਾ ਤੁਹਾਨੂੰ ਆਪਾਂ ਐਂ ਥੱਲੇ ਪੂਰਾ ਇਹ ਬੈਠਣ ਨੂੰ ਬਣਿਆ ਹੋਇਆ ਹੈਗਾ ਚਾਰੇ ਪਾਸੇ ਜਿਹੜੇ ਇਹ ਬੈਠੇ ਹੈਗੇ ਐਂ ਇੱਥੋਂ ਪੈਣ ਨੂੰ ਵਧੀਆ ਲੰਬਾ ਬੰਦਾ ਪੈ ਜੇ 3 ਘੰਟੇ ਦੀ ਵਾਟ ਆ ਅਤੇ ਆਹ ਵਿਚਾਲ ਦੀ ਟੱਪਣੇ ਪੈਂਦੇ ਹੈਗੇ ਤੁਹਾਨੂੰ ਮੰਜਾ ਜਿਹਾ ਨਾਲ ਇਹ ਬੰਨ ਕੇ ਸਾਰੀ ਖੜਾਈ ਹੋਈ ਆ ਥੱਲੋਂ ਵੀ ਆ ਲੱਕੜ ਲੁੱਕੜ ਦਾ ਹਿਸਾਬ ਕਿਤਾਬ ਆ ਉਹ ਪਿੱਛੇ ਇਹਦਾ ਇੰਜਨ ਆ ਜਮਾਂ ਇਹਦੇ ਆਲ ਕੋ ਬਈਰ ਕੇ ਪਾਏ ਵੀ ਆ ਕਿਉਂਕਿ 3-4 ਘੰਟੇ ਦਾ ਲੰਬਾ ਸਫ਼ਰ ਆ ਅਗਲਾ ਆਰਾਮ ਨਾਲ ਆਪਦੇ ਥਰਾੜੇ ਸਜਦਾ ਆ ਬਈ ਵੀ ਥਰਾੜੇ ਛੱਡੀਆਂ ਦਾ ਫਿਰ ਟੀ ਪਿਆ ਅਤੇ ਇੱਧਰ ਬਣਿਆ ਹੋਇਆ ਇਹਦਾ ਇੰਜਨ ਆ ਸਾਰਾ ਇੰਜਨ ਆ ਅਤੇ ਆਹ ਪਾਣੀ ਆ ਗਿਆ ਜਿਹੜਾ ਪਾਣੀ ਇਹ ਜਿਹੜੇ ਰੇਡੀਏਟਰ ਠੰਡਾ ਕਰਦਾ ਹੁੰਦਾ ਬੈਠਾ ਨਿਗਾ ਅਤੇ ਆਹ ਸਾਰਾ ਥੱਲੇ ਮਾਹੌਲ ਆ ਜੀ ਆਹ ਟੂਬਾਂ ਜਾਂ ਪੰਗਾਂ ਨੇ ਅਤੇ ਨਾਲ ਜਿਹੜੀ ਆਹ ਲਾਈਫ ਪ੍ਰੋਟੈਕਟਰ ਜੈਕਟ ਕਹਿ ਦਿੰਦੇ ਆ ਜਿਹਨੂੰ ਇਹ ਆਹ ਲਾਲ ਰੰਗ ਜਿਹਾ ਸੌਖਾ ਉਹਨਾਂ ਵਿੱਚ ਇਸ ਬਾਰੇ 2 ਰੱਖੀਆਂ ਹੋਈਆਂ ਨੇ ਪਰ ਖਾਸੀਆਂ ਪੰਗਾਂ ਤਾਂ ਕੋਈ ਉਹ ਲੱਗਿਆ ਪਿਆ ਸਾਰਾ ਵੀ ਜਿੰਨੇ ਇਸ ਬਾਰੇ ਜੇ ਵੀ ਹੁੰਦੀ ਆ ਹਨਾ 19-21 ਤਾਂ ਵੀ ਫਿਰ ਇਹ ਵਿਚਾਲ ਹੈ ਨਾ ਸਾਰੇ ਇੱਥੇ ਪੁੱਤੇ ਪੈ ਆ ਗਏ ਨੀਂਦ ਤਾਂ ਮੈਨੂੰ ਵੀ ਆ ਰਹੀ ਸੀ ਪਹਿਲਾਂ ਪਰ ਹੁਣ ਬਾਈ ਨਾਲ ਗੱਲ ਕੀਤੀ ਕਹਿੰਦਾ ਬਾਈ ਕੋਈ ਖਿੱਚ ਕੇ ਲਾਈ ਵੀ ਅੱਜ 25 ਮਿੰਟਾਂ ਤੱਕ ਪਹੁੰਚ ਜੂ ਇਹ 20-25 ਮਿੰਟ ਹੋਰ ਲੱਗਣਗੇ ਇਹ ਤੋਂ ਬਾਅਦ ਵਾਸਤੇ ਨੇ ਪਹੁੰਚ ਜਾਣਾ ਹੈ ਸਾਰੇ ਬੈਠਿਆ ਸੀ ਭੀੜ ਘੱਟ ਆ ਗਈ ਕਿਉਂਕਿ ਅੱਜ ਇੱਕ ਐਤਵਾਰ ਆ ਅਤੇ ਉੱਤੋਂ ਜੇ ਦੇਖੀ ਮੈਂ ਮਾਹੌਲ ਆ ਜਿਹਦਾ ਪਾਣੀ ਜਮ੍ਹਾਂ ਬਰਾਬਰ ਜੇ ਜੀਦਾ ਇੱਥੋਂ ਇਹ ਖਾਸੀ ਥੱਲੇ ਜਾ ਕੇ ਵੀ ਡੂੰਘੀ ਜੀ ਬਣੀ ਹੋਈ ਹੈ ਨਾ ਇਹ ਪਾਣੀ ਜਮ੍ਹਾਂ ਬਰਾਬਰ ਜੇ ਆ ਗਿਆ ਇੱਥੇ ਐਂ ਦਾ ਜਿਹੜਾ ਸਾਰਾ ਥੱਲੋਂ ਇਹ ਮਾਹੌਲ ਬਣਿਆ ਸੋਹਣੀ ਜਗ੍ਹਾ ਅਤੇ ਘੈਂਟ ਸਫ਼ਰ ਰਿਹਾ ਆਪਣਾ ਇਹ ਹੁਣ ਇਹ ਤੋਂ ਉਤਰਾਂਗੇ ਅਤੇ ਨਾਲ
ਪਹਿਲਾਂ ਸਾਨੂੰ ਵੀ ਸੀ ਪਰ ਅੱਜ ਐਤਵਾਰ ਕਰਕੇ ਲਿਮਿਟਡ ਕਿਸ਼ਤੀਆਂ ਨੇ ਉਹ ਚੱਲਦੀਆਂ ਨੇ ਉਹ ਚੱਕਰ ਦੇ ਵਿੱਚ ਫਿਰ ਜਿਹੜੀ ਮਿਲੀ ਆਪਾਂ ਨੂੰ ਉਹੀ ਆਪਾਂ ਚੜਿਆ ਫਿਰ ਹੁਣ ਲਓ ਜੀ ਉਹ ਆ ਗਿਆ ਆਪਣਾ ਟਿਕਾਣਾ ਜਿੱਥੇ ਆ ਕੇ ਕਿਸ਼ਤੀ ਨੇ ਆਪਦੇ ਅੱਡੇ ਤੇ ਲੱਗ ਜਾਣਾ ਗਾ ਉਹ ਸਾਹਮਣੇ ਜਿਹੜਾ ਦਿਖ ਰਿਹਾ ਤੁਹਾਨੂੰ ਇੱਥੋਂ ਹੁਣ ਅਸੀਂ ਜਾਣਾ ਅੱਗੇ ਤੁਰੇ ਨੂੰ ਤੁਰੇ ਤੋਂ ਫਿਰ ਦੇਖਦੇ ਹਾਂ ਜੇ ਤਾਂ ਤੁਰੇ ਟਾਈਮ ਨਾਲ ਪਹੁੰਚ ਗਈ ਕਿਉਂਕਿ ਕਿਸ਼ਤੀ ਨੇ ਵਧੀਆ ਟਾਈਮ ਨਾਲ ਲਾਤਾ ਫਿਰ ਤਾਂ ਅੱਜ ਵਿਲੀਅਮਸਨ ਨਗਰ ਕਰਕੇ ਇੱਕ ਜਗ੍ਹਾ ਪੈਂਦੀ ਆ ਉੱਥੇ ਦਾ ਹੈਗਾ ਆਪਣਾ ਮੇਨ ਉੱਥੇ ਆਪਾਂ ਕੇਵਸ ਦੇਖਣੀ ਆ ਕੱਲ੍ਹ ਨੂੰ ਅਤੇ ਉਹ ਗੁਫਾਵਾਂ ਮਤਲਬ ਉਹ ਵੀ ਜਿਹੜਾ ਮਾਹੌਲ ਜਿਹੜਾ ਸਾਊਥ ਈਸਟ ਦਾ ਅਸਲੀ ਜਿਹੜਾ ਮਾਹੌਲ ਹੈਗਾ ਉਹ ਤੁਹਾਨੂੰ ਦਿਖਾਵਾਂਗੇ ਇਹਨਾਂ ਵੀਡੀਓ ਦੇ ਵਿੱਚ ਜਿਹੜਾ ਤੁਸੀਂ ਦੇਖਿਆ ਨਹੀਂ ਹੋਣਾ ਅੱਜ ਤੱਕ ਕਿਸੇ ਵੀਡੀਓ ਦੇ ਵਿੱਚ ਉੱਦਾਂ ਦਾ ਜਿਹੜਾ ਮਾਹੌਲ ਤੁਹਾਨੂੰ ਨੌਰਥ ਈਸਟ ਅਸਲੀ ਨੌਰਥ ਈਸਟ ਲੱਭ ਕੇ ਦਿਖਾਵਾਂਗੇ ਤੁਹਾਨੂੰ ਹੁਣ ਉੱਥੇ ਕਿਸ਼ਤੀ ਲੱਗਣੀ ਆ ਉੱਥੇ ਜਾ ਕੇ ਇੱਕ ਵਾਰੀ ਉਤਰੀਏ ਮੋਟਰਸਾਈਕਲ ਸਭ ਤੋਂ ਬਾਅਦ ਚੱਲਣਗੇ ਆਪਣੇ ਜੋ ਸਮਸ ਉੱਤਰ ਗਈਆਂ ਸਾਰੀਆਂ ਸੰਗਤਾਂ ਲਓ ਵੀ ਉਹ ਕਰ ਲਿਆ ਬਾਈ ਨੇ ਕੰਡਾ ਜਾਂ ਨੇੜੇ ਜਦੋਂ ਜਮਾਂ ਹੁਣ ਸਿਰੇ 'ਤੇ ਡਿੱਗ ਜੂ ਉਹ ਮਾਰੂ ਵਗਾ ਕੇ ਇਹਦੇ ਨਾਲ ਰੋਕ ਦਿਆ ਕਿਸ਼ਤੀ ਅਤੇ ਆਹ ਜਿਹੜਾ ਹੁਣ ਪਿੰਡ ਆਉਣਾ ਜਿੱਥੇ ਕਿਸ਼ਤੀ ਨੇ ਜਾ ਕੇ ਰੋਕਣਾ ਇਹ ਪਿੰਡ ਦਾ ਨਾਂ ਹੈਗਾ ਸੁੱਖ ਚਾਰ ਸੁੱਖ ਨੂੰ ਚਾਰ ਦਿੰਦੇ ਆ ਇਹ ਸਾਰਿਆਂ ਦਾ ਸੁੱਖ ਅਤੇ ਇਹ ਬਾਈ ਹੁਣ ਕੰਡਾ ਛੱਟਣ ਨੂੰ ਤਿਆਰ ਹੈਗਾ ਵੀ ਉੱਥੇ ਕਦੋਂ ਕਿਸ਼ਤੀ ਜਾਵੇ ਤਾਂ ਮੈਂ ਇਹਨੂੰ ਵਗਾ ਕੇ ਮਾਰਾਂ ਬੱਦਲਾਂ ਵਾਲਾ ਅੱਜ ਮਾਹੌਲ ਫਿਰ ਹੋ ਗਿਆ ਮੀਂਹ ਦਾ ਡਰ ਆਉਣ ਫਿਰ ਨਾ ਮੀਂਹ ਅੱਜ ਮੀਂਹ 'ਚ ਚੱਲਣਾ ਵੀ ਔਖਾ ਹੋ ਜਾਂਦਾ ਕੰਮ ਉਹ ਖੜੀਆਂ ਪਹਿਲਾਂ ਹੀ ਉਸ ਬੰਦਰਗਾਹ 'ਤੇ ਲੱਗੀਆਂ ਕਿਸ਼ਤੀਆਂ ਆਪਦੇ ਅੱਡੇ 'ਤੇ ਇਹ ਕਿਸ਼ਤੀ ਨੇ ਜਾ ਕੇ ਹੁਣ ਆਪਦੇ ਅੱਡੇ 'ਤੇ ਲੱਗ ਜਾਂਦਾ ਉਹ ਘੁਮਾ ਕੇ ਲਊਗਾ ਜੀ ਹੈ ਨਾ ਉਹ ਫੁੱਲ ਸਪੀਡ 'ਤੇ ਘੁਮਾਤੀ ਬਾਈ ਨੇ ਬੋਟ 'ਤੇ ਉਹ ਆ ਗਿਆ ਹੁਣ ਸਾਹਮਣੇ ਕੰਡਾ ਉੱਧਰ ਨੂੰ ਘੁਮਾਤੀ ਪਿੱਛੋਂ ਬਾਈ ਨੇ ਸਪੀਡੋ ਸਪੀਡੀ ਹੋਇਆ ਪਿਆ ਕੰਮ ਅੱਡੇ 'ਤੇ ਪਹੁੰਚਦੇ ਸਾਰਾ ਆਹ ਖੜੇ ਹੈਗੇ ਆਟੋ ਇੱਥੇ ਜਿੰਨੇ ਵੀ ਅੱਛਾ ਅਤੇ ਅੱਡੇ ਵਾਲੇ ਜਿਵੇਂ ਅੱਡੇ 'ਤੇ ਖੜੇ ਹੁੰਦੇ ਆਪਣੇ 43 ਲੱਗੇ ਪਏ ਹੁੰਦੇ ਆ ਬਸ ਅੱਡਿਆਂ ਕੋਲ ਆਟੋ ਵਾਲੇ ਸਾਰੇ ਹਾਕਾਂ ਮਾਰੀ ਦੇ ਵਾਗਪੁਰਾ ਤੁਰਾ ਜਿੱਧਰ ਜਾਣਾ ਆ ਜਾਓ ਅਤੇ ਉਹ ਅਸੀਂ ਡਿੱਕੀ ਜਾਂਦੇ ਸੀ ਉਹ ਕੰਡਾ ਛਿੱਟੂ ਛਿੱਟੂ ਛਿੱਟੂਗਾ ਲਓ ਵੀ ਗੱਡੀ ਲੱਗ ਗਈ ਜੰਕਸ਼ਨ 'ਤੇ ਅਤੇ ਆਹ ਰੱਖਤਾ ਫੱਟਾ ਮੋਟਰਸਾਈਕਲ ਹੁਣ ਆਪਣੇ ਫਿਰ ਉਤਰਨਗੇ ਜਦੋਂ ਸਮਾਨ ਉਤਰ ਗਿਆ ਮੂਹਰੋਂ ਬੈਗ ਤਾਂ ਦੇਖ ਲਾ ਫਿਰ ਆਪ ਹੀ ਲਾਉਣੇ ਪੈਣਗੇ ਬੈਗ ਤਾਂ ਬਾਅਦ ਐਂ ਕਰਦੇ ਇੱਕ ਵਾਰੀ ਥੱਲੇ ਹੋ ਜਾਂਦੇ ਆ ਅਤੇ ਸਮਾਨ ਹੈਗਾ ਹੈ ਨਾ ਲਓ ਜੀ ਲੱਗ ਗਈ ਜਨਤਾ ਉਤਰਨ ਕਿਸ਼ਤੀ ਲੱਗ ਗਈ ਖਾਲੀ ਹੋਣ ਪਰ ਅਸੀਂ ਹੁਣ ਡੀਕ ਰਿਹਾ ਸਾਡਾ ਉਹ ਉੱਧਰ ਪਿਆ ਬੈਗ ਬੈਗ ਬੂਗ ਆਪਾਂ ਨੂੰ ਆਪ ਨਹੀਂ ਚੱਕਣੇ ਪੈਣੇ ਕਿਉਂਕਿ ਮੋਟਰਸਾਈਕਲ ਤੋਂ ਖੁਲਵਾ ਤੇ ਸੀ ਬੈਗ ਮੋਟਰਸਾਈਕਲ ਉਦੋਂ ਲੈਣਗੇ ਜਦੋਂ ਮੂਹਰੋਂ ਆਹ ਸਮਾਨ ਲਏਗਾ ਅੱਧਾ ਪੌਣਾ ਘੰਟਾ ਖੜ ਕੇ ਡਿੱਕਣਾ ਪੂਹੇ ਚੱਕ ਰੋਟੀ ਨਹੀਂ ਖਾਧੀ ਸੀ ਵੇਲਦਿਆਂ ਨੇ ਫਿਰ ਰੋਟੀ ਦਾ ਹੱਲ ਕਰਦੇ ਆ ਬਾਹਰੇ ਜਾ ਕੇ ਕਿਤੇ ਆਟੋ ਵਾਲੇ ਹੱਕਾਂ ਮਾਰੇ ਹੁੰਦੇ ਆ ਜਾਓ ਵੀ ਇੱਧਰ ਲੱਭ ਰਹੇ ਆਪਾਂ ਚਾਹ ਵਾਲਾ ਹਿਸਾਬ ਕਿਤਾਬ ਚਾਹ ਆਟੋ ਚੱਲੇ ਹੋਇਆ ਸਾਰੇ ਪਾਸੇ ਜਾਣਗੇ ਜਿਹੜੇ ਨੇ ਜਿੱਧਰ ਜਾਣਾ ਆਟੋ ਇੱਥੇ ਚੜਾ ਕੇ ਲੈ ਗਏ ਉਹਨਾਂ ਨੂੰ ਐਂ ਆਟੋ ਅੱਡਾ ਅਤੇ ਨਾਲ ਕਿਸ਼ਤੀ ਅੱਡਾ ਇਹ ਜਿਹੜੀ ਬ੍ਰਹਮਪੁੱਤਰ ਇੱਧਰਲੇ ਪਾਸੇ ਨਦੀ ਹੈਗੀ ਇਹ ਸਾਰੀ ਆਸਾਮ ਵਾਲਾ ਪਾਸਾ ਆ ਗਿਆ ਆਸਾਮ ਤੋਂ ਲੰਘ ਕੇ ਕਿਉਂਕਿ ਆਪਾਂ ਆਸਾਮ ਦੇ ਵਿੱਚ ਇਸ ਆਉਂਦੇ ਹੋਏ ਸਾਰਾ ਆਸਾਮ ਡਿਸਕਵਰ ਕਰਾਂਗੇ ਜਾਂਦੇ ਹੋਏ ਤਾਂ ਬਸ ਆਪਾਂ ਹੁਣ ਇਕੱਲਾ ਥੋੜ੍ਹਾ ਜਿਹੀ ਬਾਟ ਹੈਗੀ ਹੈ ਆਸਾਮ ਦਾ ਧੋਬੜੀ ਸਾਹਿਬ ਆਏ ਸੀ ਗੁਰਦੁਆਰਾ ਸਾਹਿਬ ਦਰਸ਼ਨ ਮੇਲਾ ਕਰਨ ਹੁਣ ਆਪਾਂ ਇੱਥੋਂ ਜਾ ਕੇ ਅੱਗੇ ਮੇਘਾਲਿਆ ਦੇ ਵਿੱਚ ਐਂਟਰ ਹੋ ਜਾਵਾਂਗੇ ਅਤੇ ਆਟੋ ਭਰ ਗਿਆ ਹੁਣ ਇਹ ਚੱਲਿਆ ਇਹ ਖੜਾ ਹੋ ਗਿਆ ਸੀ ਮੂਹਰੋਂ ਜਵਾਕ ਜੀ ਇੰਨੇ ਗੇਅਰ ਪਾਤਾ ਬੈਠੇ ਬੈਠੇ ਨੇ ਲਓ ਜੀ ਮੋਟਰਸਾਈਕਲ ਪਹਿਲੀਆਂ 'ਚ ਹੀ ਲਾਤੇ ਬਾਈ ਵਰਗਿਆਂ ਦਾ ਧੰਨਵਾਦ ਅਤੇ ਸਮਾਨ ਇਹ ਹੁਣ ਬਾਕੀ ਲਾਹ ਜਾਂਦੇ ਵੀ ਜਿਹੜੇ ਨੇ ਭਾਈ ਜਾਣਾ ਚਲੋ ਉਹ ਚੱਲ ਜੀ ਸਮਾਨ ਬਾਅਦ 'ਚ ਲੈਂਦਾ ਰਹੂ ਮੋਟਰਸਾਈਕਲ ਸਾਰੇ ਲਾਤੇ ਹੁਣ ਆਪਾਂ ਮੋਟਰਸਾਈਕਲ 'ਤੇ ਬੰਨ ਕੇ ਸਮਾਨ ਮੇਘਾਲਿਆ ਨੂੰ ਚੱਲੀਏ ਮੇਘਾਲਿਆ ਦੇ ਵਿੱਚ ਵੜ ਗਏ ਅਤੇ ਵੜਦੇ ਸਾਰ ਸਾਡਾ ਆਹ ਸੜਕ ਨਾਲ ਪੰਗਾ ਪੈ ਗਿਆ ਘੱਟੋ ਘੱਟ ਹੋ ਗਏ ਸਾਨੂੰ 12-13 ਕਿਲੋਮੀਟਰ ਹੀ ਠੁੱਕ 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 ਚੱਲਦਿਆਂ ਨੂੰ ਅਤੇ ਐਂ ਦਾ ਬਣਿਆ ਹੋਇਆ ਮੌਸਮ ਆ ਅਤੇ ਆਹ ਦਾ ਮਾਹੌਲ ਆ ਜਿਹੜੇ ਉਹ ਉੱਚੀ ਉੱਚੀ ਜਗ੍ਹਾ 'ਤੇ ਆਏ ਜਿਹੜੇ ਪਾਗੇ ਰੱਖੇ ਹੋਏ ਇੱਕ ਛੋਟੀਆਂ ਛੋਟੀਆਂ ਵਾੜਾਂ ਜਿਹੀਆਂ ਕੀਤੀਆਂ ਹੋਈਆਂ ਨੇ ਕੋਈ ਆਪਣੇ ਆਪ ਵੱਡੀਆਂ ਵੱਡੀਆਂ ਉੱਚੀਆਂ ਉੱਚੀਆਂ ਕੰਧਾਂ ਕੱਢਣ ਦੀ ਲੋੜ ਨਹੀਂ ਪਈ ਕਿਉਂਕਿ ਕ੍ਰਾਈਮ ਰੇਟ ਇਹ ਤੁਹਾਨੂੰ ਬਹੁਤ ਜ਼ਿਆਦਾ ਘਾਟਾ ਚੋਰੀ ਚਕਾਰੀ ਦਾ ਕੋਈ ਡਰ ਹੈ ਨਹੀਂ ਗਾ ਅਤੇ ਐਂ ਆ ਦੇਖ ਲਓ ਵੀ ਘਰ ਐਂ ਛੋਟੇ ਛੋਟੇ ਰਾਹ ਜਾਂਦੇ ਆ ਘਰਾਂ ਨੂੰ ਐਂ ਦੀਆਂ ਸੜਕਾਂ ਸੜਕ 'ਤੇ ਵੱਟਾ ਪਿਆ ਹੋਇਆ ਪਿੱਛੇ ਚਲੋ ਦੂਜੇ ਲੋ ਟੁੱਟੀ ਹੋਈ ਸੀ ਹੌਲੀ ਹੌਲੀ ਹੁਣ ਵੀਕ ਦੀ ਸਪੀਡ 'ਤੇ ਜਾਈ ਜਾਂਦੇ ਹਾਂ ਸੜਕ ਨੂੰ ਪਾਰ ਕਰਦੇ ਹੋਏ ਆਹ ਦਾ ਮਾਹੌਲ ਆ ਇਹ ਸਾਰਾ ਜਿਹੜਾ ਨੌਰਥ ਈਸਟ ਆ ਮਾਹੌਲ ਆ ਉੱਦਾਂ ਇਹ ਚਲੋ ਮੇਘਾਲਿਆ ਦਾ ਇਹ ਸਟਾਰਟਿੰਗ ਏਰੀਆ ਆ ਗਿਆ ਬਹੁਤ ਸੋਹਣੀ ਜਗ੍ਹਾ ਮੇਘਾਲਿਆ ਅੱਗੇ ਚੱਲ ਕੇ ਆਪਾਂ ਤੁਹਾਨੂੰ ਥਾਵਾਂ ਵੀ ਮੇਘਾਲਿਆ ਦੀਆਂ ਦਿਖਾਵਾਂਗੇ ਏਸ਼ੀਆ ਦਾ ਸਭ ਤੋਂ ਸੋਹਣਾ ਜਿਹੜਾ ਪਿੰਡ ਆ ਉਹ ਵੀ ਮੇਘਾਲਿਆ ਦੇ ਵਿੱਚ ਉਹ ਵੀ ਦਿਖਾਵਾਂਗੇ ਫਿਲਹਾਲ ਅਸੀਂ ਆਹ ਸੜਕ ਨਾਲ ਜਦੋਂ ਜਹਿਦ ਪੂਰੀ ਕਰ ਲਈਏ ਆਪਾਂ ਰੋਟੀ ਨੂੰ ਹੁਣ ਸਾਨੂੰ ਇੱਧਰ ਢਾਬਾ ਢੁੱਬਾ ਤਾਂ ਕੁਛ ਨਹੀਂ ਮਿਲਿਆ ਰੋਟੀ ਲਈ ਸਵੇਰ ਦੇ ਨੇ ਖਾਧੀ ਨਹੀਂ ਬਸ ਚਾਹ ਪੀ ਕੇ ਤੁਰੇ ਹੋਏ ਹਾਂ ਹੁਣ ਇੱਥੋਂ ਫੜਿਆ ਗਿਆ ਆਹ ਮੈਗੀ ਦੇ ਪੈਕਟ ਹੁਣ ਅੱਜ ਸਿੱਟਾਂਗੇ ਮੈਦਾ ਅੰਦਰ ਆਪ ਹੀ ਬਣਾ ਕੇ ਆਪਦੇ ਆਪ ਹੁਣ ਉੱਥੇ ਦੇਖਦੇ ਹਾਂ ਕਿੱਥੇ ਲਾਈਏ ਗੈਸ ਚੁੱਲ੍ਹਾ ਜਾਂ ਬਹਿ ਕੇ ਕਿਤੇ ਮੈਗੀ ਖਾ ਕੇ ਫਿਰ ਅੱਗੇ ਚੱਲਦੇ ਹਾਂ ਇਸ ਵਕਤ ਆਪਾਂ ਜਿਹੜੇ ਮੇਘਾਲਿਆ ਦੇ ਜੰਗਲਾਂ ਦੇ ਵਿੱਚ ਖੜ੍ਹੇ ਹਾਂਗੇ ਜਿੱਥੇ ਆਪਾਂ ਨੂੰ ਕਿਸ਼ਤੀ ਲਾ ਕੇ ਗਈ ਸੀ ਮੇਘਾਲਿਆ ਉੱਥੋਂ ਸ਼ੁਰੂ ਹੋ ਗਿਆ ਸੀਗਾ ਅਤੇ ਉੱਥੋਂ ਹੁਣ ਤਕਰੀਬਨ 20 ਕਿਲੋਮੀਟਰ ਦੂਰ ਚੱਲ ਕੇ ਆ ਕੇ ਆਪਾਂ ਇੱਥੇ ਰੁਕਿਆਂਗੇ ਢਾਬਾ ਢੁੱਬਾ ਤਾਂ ਪਿੱਛੇ ਰੋਟੀ ਖਾਣ ਨੂੰ ਕੁਛ ਨਹੀਂ ਲੱਭਿਆ ਫਿਰ ਹਾਰ ਕੇ ਹੁਣ ਗੈਸ ਚੁੱਲ੍ਹਾ ਕੱਢ ਕੇ ਇੱਥੇ ਮੈਗੀ ਬਣਾਈ ਆ ਮੈਗੀ ਧਰ ਲਈ ਇੱਥੇ ਮੈਗੀ ਖਾ ਕੇ ਫਿਰ ਅੱਗੇ ਨੂੰ ਚੱਲਦੇ ਹਾਂਗੇ
ਇਹ ਜੇ ਤੁਸੀਂ ਜਦੋਂ ਵੀ ਆਉਂਦੇ ਹੋ ਤੁਹਾਨੂੰ ਇੱਕ ਚੀਜ਼ ਦੱਸ ਦਿੰਦੇ ਆ, ਜਿਹੜੀਆਂ ਇਹ ਕਿਸ਼ਤੀਆਂ ਨੇ ਨਾ, ਜਿਵੇਂ ਆਪਣੇ ਅੱਡ ਅੱਡ ਪਿੰਡਾਂ ਨੂੰ ਬੱਸਾਂ ਚੱਲਦੀਆਂ ਹੁੰਦੀਆਂ, ਉਹੀ ਹਿਸਾਬ ਕਿਤਾਬ ਇੱਥੇ ਆ। ਦਰਿਆ ਤੋਂ ਉਰਲੇ ਪਾਸੇ ਆਉਣ ਲਈ ਪਰਲੇ ਪਾਸੇ ਤੋਂ ਜਿਹੜੀਆਂ ਉਹ ਕਿਸ਼ਤੀਆਂ ਚੱਲਦੀਆਂ ਨੇ, ਹਰੇਕ ਪਿੰਡਾਂ ਨੂੰ ਅੱਡ ਅੱਡ ਲਾਉਂਦੀਆਂ ਨੇ। ਫੁੱਲਵਾੜੀ ਨੂੰ ਵੀ ਚੱਲਦੀ ਆ, ਜਿਹੜੀ ਫੁੱਲਵਾੜੀ ਨੂੰ, ਪਰ ਐਤਵਾਰ ਸੀ, ਅੱਜ ਐਤਵਾਰ ਹੋਣ ਕਰਕੇ ਜਿਹੜੀ ਸ਼ਾਮ ਨੂੰ ਉਹ ਚੱਲਦੀ ਆ 3:30 ਵਜੇ ਕਿਸ਼ਤੀ। ਫਿਰ ਆਪਣਾ ਸਾਰਾ ਦਿਨ ਖਰਾਬ ਹੋਣਾ ਸੀ, ਉਹ ਚੱਕਰ ਤਾਂ ਆਪਾਂ ਇਹ ਪਿੰਡ 'ਚ ਆ ਕੇ ਉਤਰਿਆਂਗੇ। ਫੁੱਲਵਾੜੀ ਵਾਲੀ ਜਿਹੜੀ ਆ ਉਹ 3 ਵਜੇ ਚੱਲਦੀ ਆ, ਸਵੇਰੇ 8 ਵਜੇ ਵੀ ਉੱਦਾਂ ਚੱਲਦੀ ਆ ਵਰਕਿੰਗ ਡੇਜ਼ ਦੇ ਵਿੱਚ, ਯਾਨੀ ਕਿ ਵੀ ਕਹਿ ਲਓ ਤੁਸੀਂ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ। ਅਤੇ ਆਹ ਜਿਹੜਾ ਰੋਡ ਆ ਇਹ ਸਿੱਧਾ ਫੁੱਲਵਾੜੀ ਤੋਂ ਆ ਰਿਹਾ, ਇੱਧਰ ਜਿਹੜਾ ਰੋਡ ਆ ਉਹਦਾ ਬਾਹਲਾ ਮੰਦਾ ਹਾਲ ਸੀਗਾ, ਆਫ ਰੋਡਿੰਗ ਵਾਲਾ ਹਿਸਾਬ ਕਿਤਾਬ ਸੀ। ਮੈਗੀ ਧਰ ਲਈ, ਹੁਣ ਮੈਗੀ ਖਾ ਕੇ ਚੱਲਦੇ ਹਾਂ। ਸੋਚਿਆ ਤਾਂ ਅਸੀਂ ਪਹਿਲੀ ਵਾਰੀ ਚਾਹ ਬਣਾਵਾਂਗੇ, ਪਰ ਅੱਜ ਮੈਗੀ ਬਣਾਉਣੀ ਪਈ ਆ। ਹੁਣ ਬੜੇ ਲੰਬੀ ਮੁਸ਼ਕਤ ਬਾਅਦ ਸੜਕ ਸਾਨੂੰ ਮਿਲ ਗਈ ਹੈ, ਅਤੇ ਇੱਥੇ ਆਹ ਮਾਹੌਲ ਚੱਲ ਰਿਹਾ ਹੈਗਾ। ਐਂ ਚਾਰੇ ਪਾਸੇ ਜਿਹੜਾ ਦੋਨੇ ਪਾਸੇ ਬਾਂਸ ਆ, ਉੱਚੇ ਉੱਚੇ ਦਰੱਖਤ ਅਤੇ ਪਹਾੜ ਆ, ਉਹ ਸ਼ੁਰੂ ਹੋ ਗਏ ਜਿਵੇਂ ਹਿਮਾਚਲ ਵਾਲੇ ਪਹਾੜ ਹੁੰਦੇ ਆ ਨਾ। ਹੈ ਤਾਂ ਉਵੇਂ, ਪਰ ਜਿਹੜਾ ਇੱਧਰਲਾ ਮਾਹੌਲ ਹੈਗਾ ਉਹ ਅੱਡੇ ਹੈਗਾ। ਚਾਰੇ ਪਾਸੇ ਬਾਂਸ ਦੇ ਨਾਲ ਘਿਰਿਆ ਹੋਇਆ ਇਹ ਇਲਾਕਾ। ਅਤੇ ਹਰਸਿਮਰਨ ਦੇ ਮੋਟਰ ਦੀ ਲੈ, ਮੋਟਰਸਾਈਕਲ ਦੀ ਲੈ ਗਈ ਚੈਨ, ਉਹ ਨਹੀਂ ਤੁਰ ਰਿਹਾ। ਇਹ ਮਹਾ ਮਘਾਲਿਆ ਦੀ ਜਿਹੜੇ ਪਹਾੜਗਾ, ਮਘਾਲਿਆ ਦਾ ਜਿਹੜਾ ਕੁਦਰਤ ਦਾ ਨਜ਼ਾਰਾ, ਜਦੋਂ ਪਾਰ ਕੀਤਾ ਗਾ ਦਰਿਆ ਬ੍ਰਹਮਪੁੱਤਰ ਦਾ ਜਿਹੜਾ ਦਰਿਆ ਹੈਗਾ, ਉਹ ਪਾਰ ਕਰਨ ਤੋਂ ਬਾਅਦ ਜਿਹੜਾ ਹੈ ਕੁਦਰਤ ਦੇ ਨਜ਼ਾਰੇ ਆਉਣੇ ਸ਼ੁਰੂ ਹੋ ਗਏ। ਬਾਂਸ ਵਾਲਾ ਮਾਹੌਲ ਇੱਥੇ ਤਕੜਾ ਗਾ, ਚਾਰੇ ਪਾਸੇ ਤੁਹਾਨੂੰ ਬਾਂਸ ਅਤੇ ਠੰਡੀਆਂ ਠੰਡੀਆਂ ਹਵਾਵਾਂ ਨੇ ਉਹ ਇਸ ਮਘਾਲਿਆ ਦੇ ਪਹਾੜਾਂ ਦੇ ਵਿੱਚ ਮਘਾਲਿਆ 'ਚ ਮਿਲ ਗਿਆ। ਮਘਾਲਿਆ ਬਹੁਤ ਸੋਹਣੀ ਜਗ੍ਹਾ ਹੈ ਵੀ ਸਾਰਾ ਜਿਹੜਾ ਸੈਵਨ ਸਿਸਟਰ ਹੈ, ਇਹ ਪਹਿਲਾ ਜਿਹੜਾ ਸਟੇਟ ਆ ਮਘਾਲਿਆ, ਉਹ ਆਪਾਂ ਐਕਸਪਲੋਰ ਕਰਨ ਲੱਗਿਆ। ਹੁਣ ਇਹ ਥਾਂ 'ਤੇ ਲਈ ਆ ਮੋਟਰਸਾਈਕਲ ਦੀ ਚੈਨ, ਅਤੇ ਹੁਣ ਬਾਈ ਅਰਗਿਆਂ ਨੂੰ ਮੈਂ ਲੈ ਕੇ ਆਇਆ ਘੱਟੋ ਘੱਟ 15 ਕਿਲੋਮੀਟਰ ਦੂਰ ਤੋਂ। ਅੱਜ ਐਤਵਾਰ ਆ, ਸਾਰੇ ਪਿੰਡ ਪੁੰਡ ਬਾਜ਼ਾਰ ਜਿਹੜੇ ਥੱਲੇ ਬੰਦ ਆ, ਮੇਨ ਬਾਜ਼ਾਰ ਆ ਜਿਹੜਾ ਉਹ 15 ਕਿਲੋਮੀਟਰ ਦੂਰ ਸੀਗਾ। ਹੁਣ ਦੇਖਦੇ ਹਾਂ ਬਾਈ ਖੋਲ੍ਹੀ ਜਾਂਦਾ, ਕੀ ਬਣਦਾ ਕੀ ਜੁੜਦਾ, ਰੇਡਰ ਰਹਿੰਦਾ ਘੁੰਮਦਾ। ਉਹ ਲੈ ਗਈ ਓਏ, ਉਹ ਲਹੀ ਪਈ ਸੀ, ਲੈ ਗਈ ਸੀ, ਢਿੱਲੀ ਹੋ ਕੇ ਲੈ ਗਈ ਬਾਬੇ, ਧਿਆਨ ਹੀ ਨਹੀਂ ਮਾਰਿਆ ਅੱਗੇ ਵਾਸਤੇ ਨਗਾਰ ਚੰਗਾ ਸਿਆਣਾ ਲਈ ਆ ਗੱਲ ਉਹਦਾ ਨਾਂ ਕੀ ਆ ਪਾਟੀ ਪੈਂਟ ਵਾਲੇ ਦਾ? ਸੈਂਡਰਾ, ਸੈਂਡਰਾ ਟਰਾਜਿਸ। ਮੇਰੇ ਆਉਂਦੇ ਨੂੰ ਰੰਗ ਬੰਨਿਆ ਪਿਆ ਸੀ ਇੱਥੇ, ਲੈਂਗੁਏਜ ਬੈਰੀਅਰ ਐਡਾ ਕਹਾ ਗਿਆ ਵੀ ਇੱਕ ਦਰਿਆ ਟੱਪਿਆ ਹੈ ਨਾ, ਦੇਖ ਲਾ ਆਪਾਂ ਉਹ ਦਰਿਆ ਟੱਪਦੇ ਸਾਰਾ ਮਾਹੌਲ ਸ਼ੁਰੂ ਹੋ ਗਿਆ। ਹੁਣ ਇਹ ਬਾਈ ਜੋ ਕਹਿੰਦਾ ਗਾ ਉਹ ਸਾਨੂੰ ਸਮਝ ਨਹੀਂ ਆਉਂਦਾ, ਫਿਰ ਇਹ ਹੱਸ ਪੈਂਦਾ ਗਾ ਜਦੋਂ ਅਸੀਂ ਇਹਨੂੰ ਕੁਛ ਕਹਿੰਦੇ ਹਾਂ। ਹੈ ਗਾਰੋ ਬੋਲਦੇ ਹੈਗੇ ਇੱਥੇ, ਹਾਂ, ਅਤੇ ਜਦੋਂ ਅਸੀਂ ਕੁਛ ਬੋਲਦੇ ਹਾਂ ਇਹਨੂੰ ਫਿਰ ਸਮਝ ਨਹੀਂ ਆਉਂਦਾ, ਫਿਰ ਹੱਸ ਪੈਂਦਾ ਗਾ। ਹਿਸਾਬ ਕਿਤਾਬ ਐਂ ਹੋਇਆ ਪਿਆ। ਗਾਰੋ ਬੋਲਦੇ, ਲੋਕਲ ਲੈਂਗੁਏਜ ਆ ਗਈ ਇਹ, ਹਾਂ, ਅੱਡ ਅੱਡ ਹਰੇਕ ਜਗ੍ਹਾ ਦੇ ਹਿਸਾਬ ਨਾਲ, ਜਿਵੇਂ ਹਿਮਾਚਲ ਦੇ ਵਿੱਚ ਵੀ ਕਹਿਣ ਨੂੰ ਕਹਿੰਦੇ ਹਿਮਾਚਲੀ, ਹਿਮਾਚਲ ਦੇ ਵਿੱਚ ਵੀ ਪਹਾੜਾਂ ਦੇ ਹਿਸਾਬ ਨਾਲ ਫਰਕ ਪੈ ਜਾਂਦਾ। ਹਾਂ, ਉੱਤੇ ਵਾਲੇ ਨੂੰ ਥੱਲੇ ਵਾਲੇ ਨਹੀਂ ਹੁੰਦੀ, ਥੱਲੇ ਵਾਲੇ ਨੂੰ ਉੱਤੇ ਵਾਲੇ ਦੀ ਸਮਝ ਹੁੰਦੀ, ਅੱਧੇ ਆਪਣੇ ਪੰਜਾਬੀ ਆ ਹਿਮਾਚਲ 'ਚ। ਤੁਰੇ ਤੋਂ ਖਾਸਾ ਅੱਗੇ ਆ ਗਏ ਵਿਲੀਅਮ ਨਗਰ, ਹਜੇ ਸਾਨੂੰ ਪਿਆ ਗਾ 10 ਕਿਲੋਮੀਟਰ। ਐਂ ਦਾ ਮਾਹੌਲ ਹੈ ਇੱਥੇ ਇਹ ਜਿਹੜਾ ਮੇਘਾਲਿਆ ਦੇ ਪਿੰਡਾਂ ਦਾ ਮਾਹੌਲ ਹੈ। ਇੱਕ ਛੋਟਾ ਜਿਹਾ ਪਿੰਡ ਆ ਸਾਈਡ 'ਤੇ, ਆ ਛੋਟੀ ਜਿਹੀ ਬਣੀ ਹੋਈ ਸੀ ਦੁਕਾਨ ਜਿੱਥੇ ਹੁਣ ਮਾੜਾ ਜਿਹਾ ਅਸੀਂ ਰੁਕ ਗਏ ਦਮ ਲੈਣ ਨੂੰ, ਇਹ ਪਿੰਡ ਨੂੰ ਰਾਹ ਜਾ ਰਿਹਾ ਗਾ। ਇੱਥੇ ਪਿੰਡਾਂ ਦਾ ਜਿਹੜਾ ਮਾਹੌਲ ਤੁਸੀਂ ਦੇਖੋਗੇ ਨਾ, ਜਿਵੇਂ ਉਹ ਚੋਬਰ ਚੱਲੇ ਆਗੇ ਐਂ, ਮੁੰਡੇ ਅਤੇ ਕੁੜੀਆਂ ਦੋਨੇ ਉਹ ਮੂਹਰੇ ਕੁੜੀਆਂ ਦੀਆਂ ਟੋਲੀਆਂ ਬਣਾ ਕੇ ਵਾਸਤੇ ਤੁਰੇ ਫਿਰਦਾ। ਕੋਈ ਇਹ ਆਪਣੇ ਵਾਂਗੂ ਰਿਵਾਜ ਹੈ ਨਹੀਂ, ਜਿਵੇਂ ਹੁਣ ਆਪਣੇ ਰਿਵਾਜ ਵਾਲਾ ਵੱਧ ਗਿਆ ਵੀ ਘਰਾਂ 'ਚ ਹੀ ਬੈਠੇ ਰਹਿੰਦੇ ਹੈਗੇ, ਆਏ ਦਰਬਾਈ ਅਰਗੇ ਵੀ ਬੈਠੇ ਵਾਸ ਐਂ ਸੜਕ ਦੇ ਕੰਢੇ 'ਤੇ ਬੈਠੇ ਇਹ ਜ਼ਿੰਦਗੀ ਦੇ ਆਪਦੇ ਨਜ਼ਾਰੇ ਲੈਂਦੇ ਹੈਗੇ ਪੂਰੇ। ਮਾਹੌਲ ਖੈਰ ਵਧੀਆ ਗਾ, ਹੁਣ ਜਿਵੇਂ ਜਿਵੇਂ ਅੱਗੇ ਨੂੰ ਜਾਈ ਜਾਵਾਂਗੇ ਕੁਦਰਤ ਨੇ ਹੋਰ ਸੋਹਣਾ ਹੁੰਦੇ ਜਾਣਾ। ਟਾਮੀ ਟੱਲੀ ਬੱਸ ਚੱਲਦੀ ਹੈ, ਅਤੇ ਰਾਹ 'ਚ ਵੀ ਸਾਨੂੰ ਕੋਈ ਵਾਲੀਆਂ ਬੱਸਾਂ ਬੁੱਸਾਂ ਮਿਲੀਆਂ ਨਹੀਂ। 150 ਕਿਲੋਮੀਟਰ ਸਫ਼ਰ ਤੈਅ ਕਰਾਏ, ਹੁਣ ਇਹ ਬੱਸ ਆਈ ਹੈ ਇੱਥੇ ਮੇਘਾਲਿਆ ਟਰਾਂਸਪੋਰਟ ਕਾਰਪੋਰੇਸ਼ਨ ਦੀ, ਅਤੇ ਬਾਈ ਜਿਹੜੇ ਇੱਥੇ ਬੈਠੇ ਸੀਗੇ ਇਹਨਾਂ ਨੇ ਬੱਸ ਦੇ ਵਿੱਚ ਜਾਣੇ। ਸੋਹਣੀ ਬੱਸ ਆ, ਬੱਸ ਵੀ ਖੈਰ ਵਧੀਆ ਗਈ, ਉਹ ਚੜ੍ਹ ਗਿਆ ਬਾਈ ਬੱਸ 'ਚ, ਬਹੁਤ ਘੱਟ ਬੱਸ ਸਰਵਿਸ ਹੈਗੀ, ਅਤੇ ਐਂ ਕਿਉਂਕਿ ਆਬਾਦੀ ਬਹੁਤ ਜ਼ਿਆਦਾ ਬਿਰਲੀ ਹੈਗੀ, ਰਾਹ 'ਚ ਵੀ ਦੂਰ ਦੂਰ ਪਿੰਡ ਆ, ਜੇ ਪਿੰਡ ਵੀ ਹੈ ਕੋਈ 4-5 ਘਰ ਆ ਬਸ ਉੱਥੇ। ਟਾਈਮ ਹਜੇ 6 ਵਜੇ ਹੈਗੇ, ਹਨੇਰਾ ਦੇਖ ਲਓ ਤੁਸੀਂ ਕਿੰਨਾ ਹੋ ਗਿਆ, ਆਪਣੇ ਤਾਂ ਮਤਲਬ 6 ਵਜੇ ਦਿਨ ਖੜਿਆ ਹੁੰਦਾ ਗਾ, 5:30 ਵਜੇ ਇੱਥੇ ਪੂਰਾ ਹਨੇਰਾ ਹੋ ਜਾਂਦਾ ਗਾ। ਵਿਲੀਅਮ ਨਗਰ ਆਪਾਂ ਪਹੁੰਚ ਗਏ, ਵਿਲੀਅਮ ਨਗਰ ਪਹੁੰਚ ਕੇ ਹੁਣ ਆ ਇੱਕ ਢਾਬਾ ਮਿਲਿਆ ਸੀ ਇੱਥੇ ਆਥਣ ਦੇ ਟਾਈਮ 'ਤੇ, ਪੂਰੀਆਂ ਖਾਧੀਆਂ, ਭੁੱਖ ਇੰਨੀ ਲੱਗੀ ਸੀ ਵੀ ਪੂਰੀਆਂ ਦਾ ਸ਼ੌਟ ਫਿਰ ਆਪਣੇ ਤੋਂ ਨਹੀਂ ਲਿਆ ਗਿਆ, ਪਹਿਲਾਂ ਆਪਾਂ ਤਾਂ ਖਾਣ 'ਤੇ ਡਿੱਗ ਪਏ। ਐਂ ਦਾ ਮਾਹੌਲ ਹੈ ਇੱਥੇ, ਚਾਰੇ ਪਾਸੇ ਜਿਹੜੇ ਪਹਾੜ ਆ, ਪਹਾੜ ਦਾ ਖਾਸਾ ਉੱਚਾ ਆ ਗਏ, ਅਤੇ ਇੱਧਰ ਚਾਰੇ ਪਾਸੇ ਵੀ ਪਹਾੜ ਉੱਚੇ, ਹੋਰ ਪਹਾੜਾਂ ਵਿਚਾਲੇ ਇੱਕ ਛੋਟਾ ਜਿਹਾ ਸ਼ਹਿਰ ਬਣਿਆ ਹੋਇਆ ਹੈਗਾ। ਵਿਲੀਅਮ ਨਗਰ ਇੱਥੇ ਤਾਂ ਆਏ ਹਾਂ ਕਿ ਪਹਿਲਾਂ ਪਿੱਛੇ ਆਪਾਂ ਰੁਕਣਾ ਸੀਗਾ, ਕਿਹੜੀ ਜਗ੍ਹਾ ਸੀ ਯਾਰ,
ਪਿੱਛੇ ਜਿਹੜੀ ਇੱਕ ਜਗ੍ਹਾ ਰੁਕਣਾ ਸੀ ਯਾਰ ਮੈਂ ਤਾਂ ਨਾਮ ਵੀ ਭੁੱਲ ਗਿਆ ਅਤੇ ਉੱਥੇ ਰੁਕਣਾ ਸੀਗਾ ਉਹ ਜਗ੍ਹਾ ਦੇ ਉੱਤੇ ਕੀ ਚੱਕਰ ਸੀ ਵੀ ਇਹ ਵਿਲੀਅਮ ਨਗਰ ਤੋਂ ਅੱਗੇ ਹੁਣ ਜਿਹੜਾ ਸ਼ਿਲੌਂਗ ਆ ਇੱਥੋਂ ਉਹ 230 ਕਿਲੋਮੀਟਰ ਰਹਿ ਗਿਆ ਇਹਦੇ ਆਸੇ ਪਾਸੇ ਜਿਹੜੀਆਂ ਘੁੰਮਣ ਵਾਲੀਆਂ ਥਾਵਾਂ ਨੇ ਉਹ ਨੇ ਹੁਣ ਇੱਥੇ ਅਸੀਂ ਰਹਿਣ ਦਾ ਪਹਿਲਾਂ ਪਤਾ ਕਰਦੇ ਹਾਂ ਫਿਰ ਕਰਦੇ ਹਾਂ ਬਾਕੀ ਗੱਲ।